ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਨਾਮ ਸਿੰਘ ਔਰ ਮੈਨੂੰ ਅੱਜ ਇੱਕ ਵਾਰ ਫਿਰ ਆਪ ਜੀ ਵਾਸਤੇ ਸਿੱਖ ਥਿੰਕ ਟੈਂਕ ਪ੍ਰੋਗਰਾਮ ਪ੍ਰਸਾਰਨ ਕਰਨ ਦੀ ਬਹੁਤ ਖੁਸ਼ੀ ਆ। ਤੁਸੀਂ ਸਕਾਈ ਚੈਨਲ 768 PBC ਨੂੰ ਦੇਖਦੇ ਆ। ਦੁਨੀਆ ਭਰ ਦੇ ਵਿੱਚ ਦੇਖੀ ਜਾਂਦੀ ਚੈਨਲ ਸਕਾਈ ਤੇ YouTube ਤੇ ਸੋਸ਼ਲ ਮੀਡੀਆ ਤੇ ਵੀ ਦੇਖੀ ਜਾਂਦੀ ਆ। ਅੱਜ ਦੇ ਸ਼ੋਅ ਦੇ ਵਿੱਚ ਅਸੀਂ ਜਿਸ ਤਰ੍ਹਾਂ ਹਮੇਸ਼ਾ ਹੀ ਸਾਡਾ ਜਿਹੜਾ ਮਿਸ਼ਨ ਹੁੰਦਾ ਆ ਕਿ ਅਸੀਂ ਪੰਜਾਬ ਦੀ ਜਾਂ ਸਿੱਖੀ ਦੀ ਪ੍ਰਫੁੱਲਤਾ ਵਾਸਤੇ ਵਿਚਾਰ ਵੀ ਕਰਦੇ ਆ, ਸਕਾਲਰਸ ਲਿਆਉਂਦੇ ਆ, ਐਕਟਿਵਿਸਟ ਲਿਆਉਂਦੇ ਆ ਜਿਹੜੇ ਕਿ ਗਰਾਊਂਡ ਲੈਵਲ ਤੇ ਵੀ ਕੁਛ ਨਾ ਕੁਛ ਪੰਜਾਬ ਵਾਸਤੇ ਕਰਦੇ ਆ। ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ ਵੀ ਅੱਜ ਵੀ ਆਰ ਆਨਰਡ ਟੂ ਹੈਵ ਸਿਮਰਨਪ੍ਰੀਤ ਸਿੰਘ ਮੰਨੂ ਫਰਮ ਇੰਡੀਆ, ਫਰਮ ਪਟਿਆਲਾ। ਇਹ ਇੱਕ ਲੀਡਿੰਗ ਐਡਵੋਕੇਟ ਹੈ ਇਨ ਦ ਫੀਲਡ ਆਫ ਐਜੂਕੇਸ਼ਨ ਰਿਫਾਰਮ ਇਨ ਪੰਜਾਬ। ਤੇ ਇਹਨਾਂ ਦੀ ਇੱਕ NGO ਹੈਗੀ ਆ ਸਾਂਝੀ ਸਿੱਖਿਆ, ਜੋ ਕਿ ਤੁਸੀਂ ਪਿੱਛੇ ਉਹਨਾਂ ਦੀ ਪਿਕਚਰ ਵੀ ਦੇਖ ਸਕਦੇ ਆ, ਜਿਨ੍ਹਾਂ ਨੇ ਬਹੁਤ ਹੀ ਵੱਡਾ ਤੁਸੀਂ ਕਹਿ ਸਕਦੇ ਇੱਕ ਵਿਜ਼ਨ, ਇੱਕ ਪ੍ਰੋਜੈਕਟ ਆਰੰਭਿਆ ਤੇ ਉਹਦੇ ਬਾਰੇ ਵੀ ਆਪਾਂ ਉਹਨਾਂ ਤੋਂ ਜਾਣਕਾਰੀ ਲਵਾਂਗੇ। ਇਹਨਾਂ ਨੇ ਕਈ ਇਨੀਸ਼ੀਏਟਿਵਸ ਸ਼ੁਰੂ ਕੀਤੀਆਂ ਇੰਪਰੂਵਿੰਗ ਐਜੂਕੇਸ਼ਨ, ਖਾਸ ਕਰਕੇ ਬੱਚਿਆਂ ਵਾਸਤੇ, ਇੰਪਾਵਰਿੰਗ ਲੋਕਲ ਕਮਿਊਨਿਟੀਜ਼। ਤੇ ਇਹਨਾਂ ਦੀ ਜਿਹੜੀ ਜਿੱਦਾਂ ਮੈਂ ਗੱਲ ਕਹੀ ਹੈ ਵੀ ਇਹਨਾਂ ਦਾ ਜਿਹੜਾ ਕੰਮ ਆ ਇਟਸ ਬਹੁਤ ਇੱਕ ਵਿਜ਼ਨਰੀ ਆ, ਸਸਟੇਨੇਬਲ ਤੇ ਟਰਾਂਸਫਾਰਮੇਟਿਵ। ਬੜੇ ਵੱਡੇ ਵੱਡੇ ਲਫ਼ਜ਼ ਆ, ਟਰਾਂਸਫਾਰਮੇਟਿਵ ਚੇਂਜ। ਤੇ ਇਹਦੇ ਬਾਰੇ ਆਪਾਂ ਗੱਲ ਕਰੂੰਗੇ। ਇਹਨਾਂ ਦੀ ਪਰਸਨਲ ਜਰਨੀ ਦੀ ਵੀ ਗੱਲ ਕਰਦੇ ਆ, ਤਾਂ ਇਹਨਾਂ ਦੀ ਵਿਜ਼ਨ ਤੇ ਵੀ, ਤਾਂ ਕੰਮਾਂ ਤੇ ਵੀ। ਸੋ ਸਿਮਰਨਪ੍ਰੀਤ, ਸਭ ਤੋਂ ਪਹਿਲਾਂ I'd like to welcome you, a warm welcome from the Punjab Broadcast Channel to today's show. ਹਾਂਜੀ, ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਗੁਰਨਾਮ ਵੀਰ ਜੀ, ਆਈ ਐਮ ਸੋ ਗ੍ਰੇਟਫੁਲ ਕਿ ਤੁਸੀਂ ਇਹ ਮੌਕਾ ਦਿੱਤਾ ਗੱਲਬਾਤ ਸ਼ੇਅਰ ਕਰਨ ਵਾਸਤੇ। ਤੇ ਐਂਡ we just met yesterday and you were so warm, ਤੇ I'm very very glad ਕਿ ਨਹੀਂ ਬਿਲਕੁਲ। ਦੇਖੋ, ਅਸੀਂ ਗੁਰਪਾਈ ਜਿੱਥੇ ਵੀ ਸਿੱਖ ਹੈਗਾ, ਲੋਕਾਂ ਦਾ ਭਲਾ ਕਰਨਾ, ਸਰਬੱਤ ਦਾ ਭਲਾ ਕਰਨਾ। ਪਰ ਅਸੀਂ ਕਈ ਵਾਰ ਅਕਸਰ ਸਿਮਰਪ੍ਰੀਤ ਕਹਿੰਦੇ ਹੁੰਦੇ ਆ ਵੀ ਜੇ ਤੁਸੀਂ ਦੁਨੀਆ ਦੀ ਸੇਵਾ ਕਰਨੀ, ਦੁਨੀਆ ਦਾ ਭਲਾ ਕਰਨਾ, ਕਿਉਂਕਿ ਬਾਣੀ ਵਿੱਚ ਦੁਨੀਆ ਸੇਵ ਕਮਾਈ ਹੈ ਤਾਂ ਦਰਗਹਿ ਪੈਸਨ ਪਾਈ ਹੈ। ਪਰ ਜੇ ਤੁਸੀਂ ਆਪ ਕਮਜ਼ੋਰ ਹੋ ਗਏ, ਸੇਵਾਦਾਰ ਹੀ ਆਪਣੇ ਬੱਚੇ ਰੁਲਦੇ ਆ, ਤਾਂ ਫਿਰ ਤੁਸੀਂ ਦੂਜਿਆਂ ਬੱਚਿਆਂ ਦਾ ਕੀ ਕਰਨਾ। ਤਾਂ ਮੇਰਾ ਖਿਆਲ ਆ ਆਪਾਂ ਨੂੰ ਕਹਿੰਦੇ ਨੇ ਚੈਰਿਟੀ ਬਿਗਿਨਸ ਐਟ ਹੋਮ, ਇੱਕ ਹਿੰਦੀ ਸੇਇੰਗ। ਤੇ ਸਾਨੂੰ ਬੜੀ ਇੱਕ ਫਿਕਰ ਆ ਵੀ ਪੰਜਾਬ ਦੀ ਹਾਲਾਤ ਬਹੁਤ ਮਾੜੀ ਆ। ਜਿੱਦਾਂ ਆਪਾਂ ਪ੍ਰੋਗਰਾਮ ਵੀ ਕਰਦੇ ਹੁੰਦੇ, ਜਿਹੜੀ ਬ੍ਰੇਨ ਡਰੇਨ ਹੋ ਰਹੀ ਪੰਜਾਬ ਦੀ, ਨੌਜਵਾਨ ਸਾਰੀ ਪੀੜ੍ਹੀ ਉਹ ਕਹਿੰਦੇ ਛੱਡ ਰਹੀ ਹੈ। ਸੋ ਮੈਨੂੰ ਪਤਾ ਔਨ ਦ ਗਰਾਊਂਡ ਤੁਸੀਂ ਇਸ ਚੀਜ਼ ਨੂੰ ਰੋਕਣ ਦੀ ਵੀ ਕੋਸ਼ਿਸ਼ ਕਰਦੇ ਹੋ ਔਰ ਪੋਜ਼ਿਟਿਵਲੀ। ਬਟ before we go into the work of your organization, just tell me a bit about yourself. ਸਿਮਰਨਪ੍ਰੀਤ ਸਿੰਘ ਮੰਨੂ ਹੈ ਕੌਣ? ਤੁਹਾਨੂੰ ਤੁਹਾਡੀ ਬੈਕਗ੍ਰਾਉਂਡ ਕੀ ਆ ਵੀ ਤੁਸੀਂ ਇਸ ਫੀਲਡ ਦੇ ਵਿੱਚ ਆਏ ਆ? ਹਾਂਜੀ, ਬਿਲਕੁਲ ਵੀਰ ਜੀ। ਸੋ ਮੇਰੇ ਗ੍ਰੈਂਡ ਪੇਰੈਂਟਸ ਰਾਵਲਪਿੰਡੀ ਤੋਂ ਸੀਗੇ। ਉਹ ਜਦ ਪਾਰਟੀਸ਼ਨ ਹੋਇਆ ਤੇ ਦੇ ਸਟ੍ਰੇਟ ਅਵੇ ਕੇਮ ਟੂ ਆਗਰਾ। ਸੋ ਦੈਟਸ ਵੇਅਰ ਇਨ ਫੈਕਟ ਮਾਈ ਪੇਰੈਂਟਸ ਆਰ ਫਰੋਮ। ਦੈਟਸ ਵੇਅਰ ਮੇਰਾ ਤੇ ਮੇਰੀ ਵੱਡੀ ਭੈਣ ਦਾ ਜਨਮ ਹੋਇਆ ਸੀ। ਤੇ ਮੇਰੀ ਸਕੂਲਿੰਗ ਤੁਸੀਂ ਸਮਝੋ ਕਿ ਅੱਧੀ ਆਗਰੇ ਹੋਈ, ਅੱਧੀ ਦਿੱਲੀ ਹੋਈ। ਐਂਡ ਆਈ ਦੈਨ ਵੈਂਟ ਔਨ ਟੂ ਡੂ ਸਟੱਡੀ ਮਕੈਨੀਕਲ ਇੰਜੀਨੀਅਰਿੰਗ। ਤੇ ਮੈਂ ਮਤਲਬ ਇੱਕ ਯੂਜੂਅਲ ਬੜਾ ਜਿਹੜਾ ਇੰਡੀਆ 'ਚ ਇੱਕ ਟ੍ਰੈਡੀਸ਼ਨਲ ਜਿਹਾ ਪਾਥ ਹੈਗਾ ਉਹਦੇ 'ਚ ਸੀਗਾ, ਟਿਲ ਦਾ ਟਾਈਮ ਆਈ ਅੰਡਰਸਟੂਡ ਕਿ ਇਹ ਜਿਹੜਾ ਦਿਸ ਵਰਡ ਆਫ ਮੇਕਿੰਗ ਸੋਸ਼ਲ ਚੇਂਜ ਇੱਕ ਜਰਨੀ ਹੁੰਦੀ ਹੈ ਅਕ੍ਰੋਸ ਇੰਡੀਆ। ਉਹਦਾ ਨਾਂ ਹੈ ਜਾਗ੍ਰਿਤੀ ਯਾਤਰਾ, ਤੇ ਹਰ ਸਾਲ ਉਹ ਦਸੰਬਰ ਵਿੱਚ ਹੁੰਦੀ ਹੈ। ਤੇ ਮੈਂ ਉਸ ਟਾਈਮ 2008 'ਚ ਪਹਿਲੀ ਵਾਰੀ ਹੋਈ ਸੀ ਤੇ ਮੈਨੂੰ ਉੱਥੇ ਜਾਣ ਦਾ ਮੌਕਾ ਮਿਲਿਆ ਸੀ। ਤੇ ਸੋ ਪੂਰਾ ਮਤਲਬ ਤੁਸੀਂ ਸਮਝੋ ਕਿ ਅਕ੍ਰੋਸ ਇੰਡੀਆ ਜਿਹੜੇ ਵੀ ਲੀਡਿੰਗ ਸੋਸ਼ਲ ਚੇਂਜ ਮੇਕਰਸ ਨੇ, ਉਹਨਾਂ ਨੂੰ ਅਸੀਂ ਜਾ ਕੇ ਮਿਲੇ ਸੀ। ਉਹਨਾਂ ਬਾਰੇ ਸਮਝਿਆ ਸੀ ਕਿ ਉਹਨਾਂ ਨੇ ਆਪਣੀ ਕਿਸ ਤਰ੍ਹਾਂ ਪੂਰੀ ਜ਼ਿੰਦਗੀ ਕਿਸੇ ਇੱਦਾਂ ਦੇ ਸੋਸ਼ਲ ਅਪਲਿਫਟਮੈਂਟ ਵਾਸਤੇ ਕੰਟਰੀਬਿਊਟ ਕੀਤੀ ਹੋਈ ਹੈ। ਐਂਡ ਆਈ ਵਾਜ਼ ਅਮੇਜ਼ਡ ਕਿ ਇਹ ਬੰਦੇ ਕਿੰਨੇ ਇੰਸਪਾਇਰਿੰਗ ਨੇ। ਐਂਡ ਪਲੱਸ 30-40 ਸਾਲ ਬਾਅਦ ਵੀ ਇਹਨਾਂ ਦੀ ਮੋਟੀਵੇਸ਼ਨ ਕਿੰਨੀ ਬਰਕਰਾਰ ਹੈਗੀ। ਸੋ ਦੈਟ ਵਾਜ਼ ਵੈਰੀ ਇੰਸਪਾਇਰਿੰਗ ਫॉर ਮੀ। ਤੇ ਮੈਂ ਮਤਲਬ ਮੇਰਾ ਲਾਈਫ ਦਾ ਆਈ ਥਿੰਕ ਇੱਕ ਟਰਨਿੰਗ ਪੁਆਇੰਟ ਰੀਅਲੀ ਹੈਪਨਡ ਦੇਅਰ। ਤੇ ਮੈਂ ਦੈਨ ਆਈ ਫਿਗਰਡ ਆਊਟ ਕਿ ਕਿਉਂਕਿ ਮੈਂ ਆਪਣੀ ਸਕੂਲਿੰਗ ਤੋਂ ਆਪ ਕਾਫੀ ਡਿਸਸੈਟਿਸਫਾਈਡ ਸੀਗਾ, ਤੇ ਮੈਨੂੰ ਇਹ ਸੀਗਾ ਕਿ ਯਾਰ ਮੈਂ ਬੱਚਿਆਂ ਵਾਸਤੇ ਕੁਝ ਕਰਨਾ ਹੈ, ਮੈਂ ਐਜੂਕੇਸ਼ਨ ਵਿੱਚ ਕੁਝ ਕਰਨਾ ਹੈ।
ਇੱਥੇ ਬਹੁਤ ਜ਼ਿਆਦਾ ਸਕੋਪ ਹੈਗਾ, ਬਹੁਤ ਕੰਮ ਕਰਨ ਵਾਲਾ ਹੈਗਾ। ਸੋ ਦੈਟਸ ਹਾਊ ਮਾਈ ਜਰਨੀ ਰੀਲੀ ਸਟਾਰਟਿਡ। ਐਂਡ ਦੈਨ ਫਿਰ ਮੈਂ ਪਹਿਲਾਂ ਬੰਬੇ ਕੰਮ ਕਰ ਰਿਹਾ ਸੀ, ਫਿਰ ਮੈਂ ਬਿਹਾਰ ਚਲਾ ਗਿਆ ਫॉर ਅ ਵੈਰੀ ਮਾਰਜਨਲਾਈਜ਼ਡ ਕਮਿਊਨਿਟੀ, ਉੱਥੇ ਉਹਨਾਂ ਵਾਸਤੇ ਬੱਚਿਆਂ ਨਾਲ ਰਿਹਾ 2 ਸਾਲ। ਫਿਰ ਮੈਂ ਗੁੜਗਾਂਵ ਇੱਕ ਵੱਡੀ ਐਮਐਨਸੀ ਹੈਗੀ, ਉਹਨਾਂ ਦਾ ਸੋਸ਼ਲ ਰਿਸਪੌਂਸਿਬਿਲਿਟੀ ਪ੍ਰੋਜੈਕਟਸ ਜਿਹੜੇ ਐਜੂਕੇਸ਼ਨ ਵਿੱਚ ਹੈਗੇ ਉਹ ਕੀਤੇ। ਐਂਡ ਦੈਨ ਰੀਲੀ ਬਿਫੋਰ ਡਿਸਾਈਡਿੰਗ ਐਂਡ ਮੇਕਿੰਗ ਪੰਜਾਬ ਮਾਈ ਹੋਮ, ਕਿਉਂਕਿ ਮੈਂ ਇਸ ਤੋਂ ਪਹਿਲਾਂ ਪੰਜਾਬ ਕਦੇ ਨਹੀਂ ਰਿਹਾ ਸੀ। ਤੇ ਇੱਕ ਜਿਹੜੀ ਦੀ ਇਮੇਜ that we all grow up with ਕਿ ਪੰਜਾਬ ਕੀ ਹੋਏਗਾ, ਬਟ ਵੈਨ ਆਈ ਡਿਸਕਵਰਡ ਕੀ ਹੈਗਾ, ਤੇ ਮੈਨੂੰ ਜਿਹੜਾ ਬੜਾ ਹੀ ਮਿਸਮੈਚ ਦਿਖਿਆ। ਸੋ ਆਈ ਥਿੰਕ that was really is what really made me Yeah. ਕਿ ਮੈਂ ਹੁਣ ਪੰਜਾਬ ਜਾ ਕੇ ਰਵਾਂ ਤੇ ਉੱਥੇ ਸੇਵਾ ਕਰਾਂ। ਸੋ that's been Very the good. journey in a snapshot। ਹਾਂਜੀ ਬਿਲਕੁਲ ਹਾਂਜੀ ਸਿਮਰਪ੍ਰੀਤ, we met yesterday, ਤੁਸੀਂ ਯੂਕੇ ਦੇ ਵਿੱਚ ਥੋੜੀ ਦੇਰ ਲਈ ਆਏ ਆ, ਤਾਂ ਥੋੜਾ ਇਹ ਵੀ ਦੱਸ ਦਿਓ ਵੀ ਤੁਸੀਂ ਯੂਕੇ ਕਿਹੜੇ ਬੇਸਿਸ ਤੇ ਆਏ ਆ। ਮੈਨੂੰ ਪਤਾ ਤੁਹਾਡੀ ਜਿਹੜੀ ਪਾਰਟਨਰ ਮਿਸਿਸ ਆ, ਸ਼ੀ ਇਜ਼ ਐਕਚੁਅਲੀ she's enrolling Cambridge University on the postgraduate course. ਤੁਸੀਂ ਵੀ what's your kind of purpose coming into the UK at this moment in time? ਹਾਂਜੀ। ਸੋ ਯੂਕੇ ਐਕਚੁਅਲੀ 2-3 ਥਿੰਗਸ ਹੈਪਨ ਟੁਗੇਦਰ ਵੀਰ ਜੀ। ਮਤਲਬ ਵਨ ਇਜ਼ ਕੇ ਐਸ ਅਨੰਤ ਜਿਹੜੀ ਮਾਈ ਵਾਈਫ, ਐਂਡ ਸੋ ਸ਼ੀ ਸਟਾਰਟਿੰਗ a master's in children's book illustration ਇੱਥੇ ਕੈਂਬਰਿਜ ਵਿੱਚ। So that was beginning। and then ਇੱਕ ਜਨੀਵਾ ਦੀ ਫਾਊਂਡੇਸ਼ਨ ਹੈ, ਸ਼ਵੈਬ ਫਾਊਂਡੇਸ਼ਨ ਫॉर ਸੋਸ਼ਲ ਐਂਟਰਪ੍ਰੀਨਰਸ਼ਿਪ, ਤੇ ਉਹ ਸਾਨੂੰ ਲਾਸਟ ਈਅਰ ਤੋਂ ਉਹ ਸਪੋਰਟ ਕਰ ਰਹੇ ਨੇ। ਦੇ ਗਿਵ ਅਸ ਐਨ ਅਵਾਰਡ ਕਿ ਇੱਕ ਹੈਵ ਅ ਕਲੈਕਟਿਵ ਸੋਸ਼ਲ ਇਨੋਵੇਸ਼ਨ ਅਵਾਰਡ, ਤੇ ਉਹਨਾਂ ਦੀ ਇੱਕ ਕਾਨਫਰੰਸ ਸੀਗੀ। ਸੋ ਐਂਡ ਦੈਨ ਨੀਦਰਲੈਂਡਸ ਵਿਖੇ ਸਾਡੇ ਕੁਝ ਸਪੋਰਟਰਸ ਨੇ, ਤੇ ਆਈ ਵਾਜ਼ ਮਤਲਬ ਇਸ this part of the world, these different things got me here। ਤੇ earlier this year ਮੈਂ ਯੂਐਸ ਗਿਆ ਸੀ, ਤੇ ਉੱਥੇ ਸਾਡੀ ਇੱਕ ਐਂਟੀਟੀ ਉੱਥੇ ਵੀ ਹੈਗੀ ਹੈ। ਐਂਡ ਮੈਂ ਬਹੁਤ ਜ਼ਿਆਦਾ ਐਨਕਰੇਜ ਹੋ ਕੇ ਆਇਆ ਸੀ ਉੱਥੋਂ, ਕਿਉਂਕਿ ਇੰਨਾ ਸਪੋਰਟ ਉੱਥੇ ਸੰਗਤ ਨੇ ਸਾਨੂੰ ਦਿੱਤਾ when they heard about what we do। ਤੇ ਮੈਂ ਬਸ ਇਹੀ ਉਮੀਦ ਨਾਲ ਆਇਆ ਸੀ ਕਿ ਯੂਕੇ ਵੀ ਬਹੁਤ ਸਾਰੇ ਇਦਾਂ ਦੇ ਲੋਕ ਹੋਣਗੇ who would like to know ਕਿ ਅਸੀਂ ਕੀ ਕਰਦੇ ਹਾਂ, ਕਿਸ ਤਰ੍ਹਾਂ ਕਰਦੇ ਹਾਂ, and how can they contribute, how can they partner। so this now the purpose here in UK is ਕਿ ਮੈਂ ਜਿੰਨਾ ਵੱਧ ਤੋਂ ਵੱਧ ਲੋਕਾਂ ਨੂੰ ਆਪਣੇ ਜਿਹੜਾ ਅਸੀਂ ਕੰਮ ਕਰ ਰਹੇ ਹਾਂ ਬੱਚਿਆਂ ਵਾਸਤੇ, ਯੂਥ ਵਾਸਤੇ, ਉਹ ਮੈਂ ਸਾਂਝਾ ਕਰਾਂ, ਤੇ ਕਿਸ ਤਰ੍ਹਾਂ ਵੱਧ ਤੋਂ ਵੱਧ ਲੋਕਾਂ ਨੂੰ ਆਪਾਂ ਕੰਮ ਦੇ ਨਾਲ ਜੋੜੀਏ। so that's the ਬਿਲਕੁਲ, objective now। ਔਰ ਸਾਡਾ ਅੱਜ ਦਾ ਵੀ ਮਕਸਦ ਹੈ to give more exposure to the work, but just before that ਆਪਾਂ ਹਾਂ, ਤੁਸੀਂ ਗੱਲ ਕੀਤੀ ਸੀ ਵੀ ਤੁਸੀਂ ਇੰਡੀਆ ਦੇ ਵੱਖਰੇ ਵੱਖਰੇ ਸੂਬਿਆਂ ਦੇ ਵਿੱਚ ਵੀ, ਜਿੱਦਾਂ ਬਿਹਾਰ ਦੇ ਵਿੱਚ ਹੋਰ ਵੀ, ਬਟ ਪੰਜਾਬ, ਵਾਈ ਫੋਕਸ ਔਨ ਪੰਜਾਬ? ਜਿਹੜੀ ਅਸੀਂ ਨਾ ਬਾਹਰਲੀ ਡਾਇਸਪੋਰਾ ਆ, ਸਾਡੀ ਹਾਂਜੀ ਜਿਹੜੀ ਇੱਕ ਬਹੁਤ ਹੀ ਇੱਕ ਰੋਮਾਂਟਿਸਾਈਜੇਸ਼ਨ ਆਫ ਪੰਜਾਬ ਬਹੁਤ ਹੁੰਦੀ ਆ। ਹੋ ਸਕਦਾ ਇਹ ਮੀਡੀਆ ਦੇ ਵਿੱਚੋਂ, ਫਿਲਮਸ ਦੇ ਵਿੱਚੋਂ ਵੀ ਇੱਕ ਰੰਗਲਾ ਪੰਜਾਬ ਆ, ਲੈਂਡ ਆਫ ਕਲਰ, ਵੈਲਥ ਐਂਡ ਸਪਿਰਿਚੁਅਲਿਟੀ, ਇਹ ਸਾਡੇ ਚ ਯਾਨੀ ਕਿ ਪਿਕਚਰ ਬਣਾਈ, ਪਰ ਰਿਐਲਿਟੀ ਕੋਈ ਡਿਫਰੈਂਟ ਆ। ਮੈਂ ਤੁਹਾਡਾ ਜਿਹੜਾ ਬਰੋਸ਼ਰ ਆ, ਤੁਸੀਂ ਇਨਫੈਕਟ ਇਹਦੇ ਵਿੱਚ ਤੁਹਾਡੀ ਪਹਿਲੀ ਹੀ ਜਿਹੜਾ ਪੇਜ ਹੈ, ਤੁਸੀਂ ਜੋ ਮੈਨੂੰ ਸ਼ੇਅਰ ਕੀਤਾ ਸੀ, ਤਾਂ ਹਾਂਜੀ ਇਹੀ ਕਿਹਾ ਸੀ ਕਿ ਪੰਜਾਬ ਦਾ ਮਿਥ ਐਂਡ ਦ ਰਿਐਲਿਟੀ। ਹਾਂਜੀ, ਹਾਂਜੀ ਦੱਸੋ ਇਹਦੇ ਬਾਰੇ। ਵਾਈ ਫੋਕਸ ਔਨ ਪੰਜਾਬ? what is the challenge in Punjab? Yes, so 2-3 things ਵੀਰ ਜੀ happened, are happening together। ਇੱਕ ਤੇ ਹੈ ਕਿ ਜਿਹੜਾ ਤੁਸੀਂ ਕਹਿ ਰਹੇ ਹੋ ਨਾ ਕਿ ਡਾਇਸਪੋਰਾ ਦਾ ਜਿਹੜਾ ਇੱਕ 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 ਪਿਕਚਰ ਹੈਗੀ ਪੰਜਾਬ ਦੀ, ਕਿ ਰੰਗਲਾ ਪੰਜਾਬ ਐਂਡ ਉਹ ਸਭ, ਤੇ ਆਈ ਵੁੱਡ ਐਕਚੁਅਲੀ ਸੇ ਕਿ ਜਿਹੜੇ ਪੰਜਾਬੀ, ਜਿਹੜੇ ਸਿੱਖ ਪੰਜਾਬ ਦੇ ਬਾਹਰ ਵੀ ਰਹਿ ਰਹੇ ਨੇ ਨਾ, ਮਤਲਬ ਇਨ ਰੈਸਟ ਆਫ ਇੰਡੀਆ, ਉਹਨਾਂ ਦੇ ਮਨ ਵਿੱਚ ਵੀ ਲਗਭਗ ਉੱਦਾਂ ਦੀ ਹੀ ਇਮੇਜ ਹੈਗੀ ਹੈ। ਸੋ ਇਨ ਸਮ ਸੈਂਸ not very different, ਹੈ ਨਾ। ਮਤਲਬ ਮੈਂ ਵੀ ਮਤਲਬ ਉੱਥੇ ਹੀ ਪੰਜਾਬ ਦੇ ਬਾਹਰ ਹੀ ਆਈ ਗ੍ਰਿਊ ਅਪ। ਸੋ ਆਈ ਥਿੰਕ ਇੱਕ ਤੇ ਉਹ ਜਿਹੜੀ ਇਮੇਜ ਕਿ ਪੰਜਾਬ ਕਿੰਨਾ ਜਿਹੜਾ ਰੋਮਾਂਟਿਕ ਇਮੇਜ ਹੈ, ਬਟ when a point came ਕਿ I actually became very curious ਕਿ ਜਦ ਲੋਕੀ ਇਹ ਮੀਡੀਆ 'ਚ ਇਹ ਕਹਿਣਾ ਸ਼ੁਰੂ ਕਰ ਦਿੱਤਾ। ਇਨਫੈਕਟ ਇੱਕ ਪੂਰੀ ਮੂਵੀ ਆ ਗਈ 2016 'ਚ, ਉੜਤਾ ਪੰਜਾਬ, ਕਿ ਡਰਗ ਅਬਿਊਜ਼ is a big problem and youth, ਸਾਰਾ ਪੰਜਾਬ ਦਾ ਯੂਥ ਨਸ਼ਿਆਂ 'ਚ ਹੈ। ਸੋ ਇਹ ਜਿਹੜੀ ਕਹਾਣੀ ਸੀਗੀ, ਇਹ somehow ਫਿਟ ਨਹੀਂ ਬਹਿ ਰਹੀ ਸੀ ਮੇਰੇ in that imagination। so I really wanted to understand, really wanted to educate myself ਕਿ ਐਕਚੁਅਲੀ ਇਹ ਵਾਕਈ 'ਚ ਹੋ ਰਿਹਾ ਹੈ। ਐਂਡ ਦੈਨ ਮੈਂ ਉਸ ਟਾਈਮ ਗੁੜਗਾਂਵ ਰਹਿੰਦਾ ਸੀ, ਤੇ ਮੈਂ ਤੁਸੀਂ ਸਮਝੋ ਹਰ ਵੀਕਐਂਡ ਆਈ ਸਟਾਰਟਿਡ ਟਰੈਵਲਿੰਗ ਟੂ ਡਿਫਰੈਂਟ ਪਾਰਟਸ ਆਫ ਪੰਜਾਬ। ਮੈਂ
ਕਦੇ ਕਿਹੜੇ ਪਿੰਡ, ਕਦੇ ਕਿਹੜੀ ਸਿਵਲ ਸੁਸਾਇਟੀ ਆਰਗੇਨਾਈਜੇਸ਼ਨ ਜਿਹੜੀਆਂ ਉੱਥੇ ਹੈਗੀਆਂ ਨੇ ਆਲਰੇਡੀ, ਉਹਨਾਂ ਨੂੰ ਜਾ ਕੇ ਕਿ ਉਹਨਾਂ ਨਾਲ ਮੈਂ ਟਾਈਮ ਸਪੈਂਡ ਕਰਾਂ, ਉਹਨਾਂ ਨਾਲ ਸਮਝਾਂ। ਸੋ ਆਈ ਥਿੰਕ ਦੋਸ ਟਰੈਵਲਸ ਰੀਲੀ ਵਰ ਵੈਰੀ ਮੂਵਿੰਗ, ਕਿਉਂਕਿ ਇੱਕ ਤੇ ਮੈਨੂੰ ਸਮਝ ਆਇਆ ਕਿ ਯਾਰ ਜੋ ਅਸੀਂ ਜਿਹੜੀ ਹੈ ਨਾ ਕਿ ਪੰਜਾਬ 'ਚ ਮਾੜੇ ਹਾਲਾਤ ਨੇ, ਉਹ ਐਕਚੁਅਲੀ ਪ੍ਰੋਬਬਲੀ ਜਸਟ ਸਕ੍ਰੈਚਿੰਗ ਦਾ ਸਰਫੇਸ ਹੈ, because the reality on the ground is actually way worse, what we even read about or study about. Yeah. ਤੇ that is one. The other thing I figured ਕਿ ਕਿਉਂਕਿ ਮੈਂ ਇਸ ਪੂਰੇ ਇੰਡੀਆ ਦਾ ਜਿਹੜਾ ਸੋਸ਼ਲ ਸੈਕਟਰ ਹੈ, ਨਾਨ ਪ੍ਰੋਫਿਟ ਸੈਕਟਰ ਹੈ, ਮੈਨੂੰ ਹੋ ਗਏ ਸੀ 6-7 ਸਾਲ ਉਸ ਟਾਈਮ ਤੱਕ ਕੰਮ ਕਰਦੇ ਹੋਏ। ਤੇ ਜਦ ਦੇਖਿਆ ਕਿ ਪੰਜਾਬ ਦਾ ਜਿਹੜਾ ਇਹ ਸਿਵਲ ਸੁਸਾਇਟੀ ਇਕੋਸਿਸਟਮ ਹੈ, ਇਹ ਕਿੰਨਾ ਬ੍ਰੋਕਨ ਜਿਹਾ ਹੈ, ਤੇ ਉਹਦਾ ਇਹ ਸਮਝ ਆਇਆ ਕਿ ਦੇਖੋ ਇਦਾਂ ਦਾ ਸਮਾਜ ਦੇ ਨੂੰ ਅੱਗੇ ਲਿਜਾਣ ਵਾਲਾ ਕੰਮ ਤਾਂ ਵਧੀਆ ਉਸ ਥਾਂ ਤੇ ਹੋ ਸਕਦਾ ਹੈ ਜਿੱਥੇ ਥਿੰਕਿੰਗ ਇੰਡੀਵਿਜੂਅਲਸ ਜਿਹੜੇ ਇਸ਼ੂਜ਼ ਨੂੰ ਲੈ ਕੇ ਬੜੇ ਹੀ ਡੈਪਥ ਤੇ ਜਾ ਕੇ ਸੋਚਦੇ ਨੇ, ਐਂਡ ਦੈਨ ਦੇ ਵਾਂਟ ਟੂ ਟੇਕ ਐਕਸ਼ਨ ਅਬਾਊਟ ਇਟ। ਬਟ ਪੰਜਾਬ ਤੇ ਮਤਲਬ ਜਿਹੜਾ ਵਧੀਆ ਟੈਲੈਂਟਡ ਬੰਦਾ ਹੈ, ਉਹ ਤੇ ਪੰਜਾਬ ਟਿਕਦਾ ਹੀ ਨਹੀਂ, ਹੈ ਨਾ। ਸੋ ਜਿਹੜੇ ਵੀ ਥਿੰਕਿੰਗ ਇੰਟੈਲੈਕਚੁਅਲਸ, ਜੋ ਵੀ ਈਵਨ ਐਂਟਰਪ੍ਰੀਨਰਸ, ਉਹ ਸਾਰੇ ਪੰਜਾਬ ਦੇ ਬਾਹਰ ਚਲੇ ਗਏ ਨੇ। ਸੋ ਜਦ ਤੱਕ ਯੂ ਡੋਂਟ ਹੈਵ ਸਮਾਰਟ ਯੰਗ ਡਰਿਵਨ ਪੀਪਲ, ਤਾਂ ਤੱਕ ਇਹ ਪੰਜਾਬ ਨੂੰ ਅੱਗੇ ਲਿਜਾਣ ਵਾਲਾ ਕੰਮ ਕਿਸ ਤਰ੍ਹਾਂ ਹੋਏਗਾ। So obviously, Simranpreet, ਜੇ ਪੰਜਾਬ ਦੀਆਂ ਪ੍ਰੋਬਲਮਸ ਔਨ ਮਲਟੀਪਲ ਲੈਵਲਸ ਤੇ ਹੈ, ਜਦ ਤੁਸੀਂ ਕਿਹਾ ਵੀ ਉੱਥੇ ਇਕਨੋਮਿਕ ਬਹੁਤ ਡਾਊਨ ਟਰਨ ਹੋ ਰਹੀ ਆ, ਯੂਥ ਇਨਪਲੋਇਮੈਂਟ ਬਹੁਤ ਜ਼ਿਆਦੀ ਆ, ਤੇ ਡਰਗ ਐਡਿਕਸ਼ਨ ਦੀ ਤੁਸੀਂ ਜ਼ਿਕਰ ਕੀਤਾ। So there are always multiple problems, but obviously you cannot deal with every problem ਕਿਉਂਕਿ NGO ਤੁਹਾਡਾ limited resources ਨਹੀਂ ਆ, but you've decided to focus on the schools, particularly maybe the primary school level. And I know that ਤੁਸੀਂ ਕਾਫੀ ਰਿਸਰਚ ਵੀ ਕੀਤੀ ਆ, ਵੀ ਇਹ ਵੀ ਇੱਕ ਮਿਥ ਆ ਵੀ ਪੰਜਾਬ ਦੇ ਵਿੱਚ ਹੁਣ ਸਾਰੀ ਯੂਨੀਵਰਸਲ ਐਜੂਕੇਸ਼ਨ ਸਿਸਟਮ ਆ, you found a lot of weaknesses in that system. ਜਿਹੜੀਆਂ ਕੀ ਹੈ ਕਮਜ਼ੋਰੀਆਂ, what are the weaknesses? ਹਾਂਜੀ, ਸੋ ਇਫ ਯੂ ਜਸਟ ਲੁੱਕ ਐਟ ਦਾ ਡੇਟਾ ਵੀਰ ਜੀ, ਕਿ ਅਰਾਊਂਡ 30 ਸਾਲ ਪਹਿਲਾਂ ਆਲਮੋਸਟ 80% ਬੱਚਾ ਜਿਹੜਾ ਸਕੂਲ 'ਚ ਜਾਂਦਾ ਸੀ ਪੰਜਾਬ 'ਚ, ਉਹ ਸਰਕਾਰੀ ਸਕੂਲਾਂ 'ਚ ਜਾਂਦਾ ਸੀ। ਹੁਣੇ ਆਪਾਂ ਦੇਖਾਂਗੇ ਕਿ ਦੈਟ 80% ਹੈਜ਼ ਕਮ ਡਾਊਨ ਟੂ ਆਲਮੋਸਟ 50%, ਈਵਨ ਲੈਸਰ, ਹੈ ਨਾ। ਤੇ ਇੱਕ ਜਿਹੜਾ ਪ੍ਰਾਈਵੇਟ ਸਕੂਲਸ ਦੀ ਜਿਹੜੀ ਮਸ਼ਰੂਮਿੰਗ ਹੋਈ ਹੈ, ਐਂਡ ਦੈਨ ਜਿਹੜੀ ਪਬਲਿਕ ਸਕੂਲ ਸਿਸਟਮ ਤੇ ਆਲਮੋਸਟ ਉਹ ਬਣ ਗਿਆ ਹੈ ਕਿ ਜਿਹੜੇ ਪ੍ਰਾਈਵੇਟ ਨਹੀਂ ਜਾ ਪਾ ਰਹੇ, ਉਹ ਪਬਲਿਕ ਸਕੂਲ ਜਾ ਰਹੇ ਨੇ, ਰਾਈਟ। ਸੋ ਦਿਸ ਹੈਜ਼ ਮੈਨੀਫੈਸਟਡ ਇਨ ਮੈਨੀ ਵੇਜ਼, ਹੈ ਨਾ। ਕਿ ਇੱਕ ਤੇ ਹੈ ਕਿ ਇੱਕ ਸੈਗਰੀਗੇਸ਼ਨ ਇਨਐਵਿਟੇਬਲ ਇੱਕ ਹੋ ਗਿਆ ਹੈ ਨਾ, ਤੇ ਇੱਕ ਐਸੋਸੀਏਸ਼ਨ ਆਫ ਇੱਕ ਉਹ ਨਹੀਂ ਰਹਿ ਗਿਆ, ਪ੍ਰਾਈਡ ਨਹੀਂ ਰਹਿ ਗਿਆ ਕਿ ਹਾਂਜੀ ਇਹ ਸਾਡਾ ਸਰਕਾਰੀ ਸਕੂਲ ਹੈ ਤੇ ਅਸੀਂ ਇੱਥੇ ਆਪਣੇ ਬੱਚੇ ਨੂੰ ਭੇਜਦੇ ਹਾਂ, ਬੜੇ ਸ਼ਾਨ ਨਾਲ ਭੇਜਦੇ ਹਾਂ। ਇਟਸ ਲਾਈਕ ਪੀਪਲ ਲਾਈਕ ਕਿ ਨਹੀਂ ਸਾਡਾ ਬੱਚਾ ਸਰਕਾਰੀ ਨਹੀਂ, ਸਾਡਾ ਤੇ ਪ੍ਰਾਈਵੇਟ ਜਾਂਦਾ ਹੈ ਨਾ। ਸੋ one is this, and why there are so many initiatives by the government, the teachers in the government school system are so qualified, है ना। मतलब you can't become a government school teacher without having proper qualifications. तो ये सारा कुछ ही हैगा, and plus on the funding front as well, there are thousands of crores of rupees is being spent every year to run this whole system. ਇਹਦੇ ਬਾਵਜੂਦ ਸਾਡੇ ਬੱਚੇ ਸਿੱਖ ਕਿਉਂ ਨਹੀਂ ਰਹੇ, है ना। ਤੇ ਐਂਡ ਮਤਲਬ ਆਵਰ ਐਨਾਲਿਸਿਸ ਵਾਸ ਕਿ ਇਹ ਜਿਹੜਾ ਪੂਰਾ ਸਿਸਟਮ ਹੈ, there is a lot of gaps in terms of ਕਿ ਲੋਕੀ ਇਕੱਠੇ ਕੰਮ ਨਹੀਂ ਕਰ ਰਹੇ, ਹੈ ਨਾ। ਇੱਕ ਸਾਂਝ ਦੀ ਕਮੀ ਹੈ, ਉਹ ਭਾਵੇਂ ਟੀਚਰਸ ਦੇ ਆਪਸ ਵਿੱਚ ਹੈਗੀ, ਭਾਵੇਂ ਟੀਚਰਸ ਤੇ ਮਾਪਿਆਂ ਨਾਲ ਹੈਗੀ, ਜਾਂ ਈਵਨ ਪਿੰਡਾਂ 'ਚ ਜਿਹੜੀ ਪੰਚਾਇਤਾਂ ਨੇ ਉਹਨਾਂ ਦਾ ਸਕੂਲ ਦੇ ਨਾਲ ਹੈਗਾ। ਇਹ ਪੂਰੀ ਜਿਹੜੀ ਸਾਂਝ ਹੈ, ਕਿਉਂਕਿ ਉਹ ਕਹਿੰਦੇ ਨੇ ਨਾ ਕਿ ਇਟ ਟੇਕਸ ਅ ਵਿਲੇਜ ਟੂ ਰੇਜ਼ ਅ ਚਾਈਲਡ, but unless and until the entire village is really coming and working together, ਇਹ ਨਹੀਂ ਹੋ ਸਕਦਾ। ਤੇ ਉਹ ਬੜੇ ਬ੍ਰੋਕਨ ਜਿਹੀ ਐਫਰਟ ਸੀਗੇ। ਸੋ this is one, and the other important thing is ਕਿ ਅਗਰ ਤੁਸੀਂ ਹੁਣ ਕਿਸੇ ਵੀ ਬੱਚੇ ਨੂੰ, ਯੂਥ ਨੂੰ ਪੰਜਾਬ 'ਚ ਪੁੱਛੋਗੇ ਕਿ ਕੀ ਕਰਨਾ ਹੈ ਨਾ, ਅੱਗੇ ਦਾ ਕੀ ਪਲਾਨ ਹੈ, ਚਾਂਸਿਸ ਆਰ ਵੈਰੀ ਹਾਈ ਕਿ ਤੁਹਾਨੂੰ ਇਹੀ ਸੁਣਨ ਨੂੰ ਮਿਲੇਗਾ ਕਿ ਮੈਂ ਬਾਹਰ ਜਾਣਾ ਹੈ, ਠੀਕ ਹੈ। ਸੋ ਨਾਓ look at the aspiration. ਉਹ ਇਹ ਨਹੀਂ ਕਿ ਬਾਹਰ ਜਾਣ ਬਹੁਤ ਜ਼ਿਆਦਾ ਕੁਝ ਪ੍ਰੋਬਲਮ ਹੈ, ਉਹ ਹੈ, ਬਟ
ਬਾਹਰ ਵੀ ਜਾਣਾ ਹੈ ਤੇ ਕਿਉਂ ਜਾਣਾ ਹੈ ਤੇ ਕੀ ਕਰਨ ਜਾਣਾ ਹੈ, ਰਾਈਟ? ਉਹ ਨੋਬਡੀ ਹੈਜ਼ ਰੀਲੀ ਆਸਕਡ them this question। ਤੇ ਉਹਨਾਂ ਨੂੰ ਲੱਗਦਾ Yeah. ਹੈ ਕਿ ਆਪਾਂ ਬਾਹਰ ਜਾਣ ਵਾਸਤੇ ਪੜ੍ਹਨ ਲਿਖਣ ਦੀ ਤੇ ਲੋੜ ਹੈਗੀ ਨਹੀਂ, ਤੇ ਉਹ ਜਿਹੜੀ ਮੈਂ ਇੱਥੇ ਸਕੂਲ ਜਾ ਕੇ ਕੀ ਕਰਨਾ ਹੈ, ਡਿਗਰੀਆਂ ਲੈ ਕੇ ਕੀ ਕਰਨਾ ਹੈ, ਤਾਂ ਆਪਾਂ ਬਾਹਰ ਦੇਖਾਂਗੇ, ਹੈ ਨਾ, ਬਾਹਰ ਐਡਮਿਸ਼ਨ ਲੈ ਲਾਂਗੇ, ਫਿਰ ਦੇਖਾਂਗੇ ਉੱਥੇ ਜਾ ਕੇ ਕੀ ਹੁੰਦਾ ਹੈ। ਸੋ देयर इज अ बिग प्रॉब्लम ऑफ एस्पिरेशंस on what is ਮੈਂ ਤਾਂ what are people ਜੋ ਤੁਸੀਂ ਕਹਿ ਰਹੇ ਹੋ, I think that's also aspiration ਦੀ ਵੀ ਗੱਲ ਆ। ਵੈਸੇ ਨਾ they are aspirational but they don't want to make the efforts। ਪਰ ਦੂਜੀ ਗੱਲ ਇਹ ਵੀ ਆ ਵੀ ਸ਼ਾਇਦ ਉਹਨਾਂ 'ਚ ਏਲੀਏਨੇਸ਼ਨ ਬਹੁਤ ਜ਼ਿਆਦੀ ਹੈ, ਜੋ ਕਿ ਇੱਕ ਸੋਸੀਓਲੋਜੀਕਲ ਕਨਸੈਪਟ ਆ ਕਿ ਉਹਨਾਂ ਨੂੰ ਆਪਣੇ ਆਪਣੇ ਬਾਰੇ ਨਹੀਂ ਪਤਾ ਵੀ ਮੈਂ ਜਿੱਦਾਂ ਨਹੀਂ ਹੁੰਦਾ, ਇੱਕ ਸੈਲਫ ਅਵੇਅਰਨੈਸ ਹੈ ਨਹੀਂ। They are just being driven by these dreams, social media, other influences, and the yeah education system ਵੀ ਜਿਹੜੀ ਉੱਥੇ ਮੈਥਡੋਲੋਜੀ ਵੀ ਸ਼ਾਇਦ ਆਪਾਂ ਗੱਲ ਕਰਦੇ ਸੀ, ਇਹ ਬਹੁਤ ਹਾਂਜੀ ਆਊਟਡੇਟਿਡ ਹੋ ਗਈ ਹੈ, ਜਿਹੜੀ ਕਿ ਡਿਸਇੰਪਾਵਰ ਹੀ ਕਰਦੀ ਸਟੂਡੈਂਟ ਨੂੰ। ਐਂਡ ਆਈ ਨੋ ਹਮ, that ਤੁਹਾਡੀ ਜਿਹੜੀ ਵਿਜ਼ਨ ਆ, your vision is to transform Punjab into a land of hope and possibility, ਹਾਂਜੀ, so ਹਾਂਜੀ that all the Punjabi children can achieve the foundational capabilities। ਥੋੜਾ ਇਹਦੇ ਬਾਰੇ ਦੱਸੋ about this vision। ਸੋ ਮਤਲਬ ਸਭ ਤੋਂ ਪਹਿਲਾਂ ਤੇ ਵੀਰ ਜੀ ਕਿ ਇਹ ਜਿਹੜੀ ਇੱਕ ਹੋਪਲੈਸਨੈਸ ਦੀ ਹੈਗੀ ਹੈ ਨਾ, ਕਿ ਹੁਣ ਇੱਥੇ ਕੁਝ ਨਹੀਂ ਹੋ ਸਕਦਾ, ਹੈ ਨਾ, ਹੁਣ Yeah। ਮਤਲਬ ਬੇੜਾ ਗਰਕ ਹੋ ਗਿਆ ਹੈ, which one at a personal level I think is very problematic to accept ਕਿ Mm, ਯਾਰ ਮਤਲਬ ਇਹ ਕਿ ਉਹ ਪੰਜਾਬ ਹੈ ਜਿੱਥੇ our gurus walked, and this is the same land which has given birth to so many freedom fighters, so many literary giants and poets and whatnot, right? And even mm, so many sports personalities, ਐਂਡ ਨਾਓ ਵੀ ਆਰ ਸੇਇੰਗ ਕਿ ਇੱਥੇ ਕੁਝ ਨਹੀਂ ਹੋ ਸਕਦਾ, ਮਤਲਬ ਇਹ ਤੇ ਕੁਝ ਗੜਬੜ ਹੈ ਇਹਦੇ ਚ। ਸੋ ਆਈ ਥਿੰਕ ਦ ਫਰਸਟ ਥਿੰਗ ਇਨ ਆਰ ਮਾਈਂਡ ਇਸ ਕਿ ਲੋਕਾਂ ਨੂੰ ਦਿਖੇ ਕਿ ਇੱਥੇ ਬਹੁਤ ਕੁਝ ਹੋ ਸਕਦਾ ਹੈ, ਦੇਰ ਇਜ਼ ਸੋ ਮਚ, ਹਾਊ ਡੂ ਵੀ ਇਨਸਟਿਲ that sense of hope, and to do that you need a lot of courageous people to come forward, ਹੈ ਨਾ, ਕਿਉਂਕਿ ਇੱਕ ਜਿਹੜੀ ਇੱਕ ਬੜੀ ਸਟਰੋਂਗ ਵੇਵ ਹੈ, ਭਾਵੇਂ ਉਹ ਬਾਹਰ ਜਾਣ ਦੀ ਹੈ ਜਾਂ ਭਾਵੇਂ ਦਿਸ ਹੋਪਲੈਸਨੈਸ ਦੀ ਹੈ, ਬਟ ਯੂ ਨੀਡ some people to stand up and mm, say ਕਿ ਨਹੀਂ ਯਾਰ ਇੱਥੇ ਬਹੁਤ ਜ਼ਿਆਦਾ ਉਮੀਦ ਸਾਨੂੰ ਹੈਗੀ ਹੈ ਪੰਜਾਬ 'ਚ, ਹੈ ਨਾ। ਇਹ ਕਿੱਦਾਂ, ਮਤਲਬ we are not these people, we are people who create so many opportunities for ourselves and for everybody else, ਹੈ ਨਾ। we are the ones who are in ਚੜ੍ਹਦੀ ਕਲਾ, ਤੇ ਇੱਥੇ ਸਾਨੂੰ possibilities create ਕਰਨੀਆਂ ਪੈਣੀਆਂ ਨੇ, and it's a matter of shifting that lens कि we start looking at things in a way कि we just see possibilities everywhere, so so that that's brings like us to then, yeah, yeah that brings us to the work of Sanji Sikya। हाँ So जी what tell us about your organizational structure, but also the methods that you use, working with the teachers, maybe the pupils, to transform their lives। What is your organization's work involved? बिल- बिल्कुल। so Viji, we are working with two broad objectives right now। one is कि if we want to achieve this vision, that can't be done alone by a single organization or by a few set of individuals। ਸਾਨੂੰ ਇੱਕ ਪੂਰੀ, ਤੁਸੀਂ ਸਮਝੋ, ਇੱਕ ਏਦਾਂ ਦੇ ਇੱਕ ਕੈਡਰ ਆਫ ਯੰਗ ਪੀਪਲ ਕ੍ਰੀਏਟ ਕਰਨਾ ਪੈਣਾ ਹੈ who are deeply committed to transforming Punjab, who make this their life's purpose, and who also have a very deep understanding ਕਿ ਪੰਜਾਬ ਦੇ ਜਿਹੜੇ ਇਸ਼ੂਜ਼ ਨੇ ਉਹ ਕੀ ਹੈਗੇ ਨੇ, and then finally who also have the skills to bring about this change। ਸੋ ਦਿਸ ਇਜ਼ ਵਨ ਬਿਗ objective। ਸੈਕੰਡ ਇਜ਼ ਕਿ ਜਿਹੜੇ ਸਾਡੇ ਪਿੰਡਾਂ 'ਚ ਸਰਕਾਰੀ ਪ੍ਰਾਇਮਰੀ ਸਕੂਲ ਨੇ, ਹਾਊ ਡੂ ਵੀ ਮੇਕ ਸ਼ੋਰ ਕਿ these schools become the most important priority for everybody associated in that village, ਹੈ ਨਾ, ਕਿ Yeah, ਜਦ ਤੱਕ ਇੱਕ ਸਾਰਿਆਂ ਦੀ ਪ੍ਰਾਇਰਟੀ ਲਿਸਟ ਵਿੱਚ ਨੰਬਰ 1 ਤੇ ਨਹੀਂ ਆਏਗਾ, ਤਾਂ ਆਪਾਂ ਜਿੰਨੇ ਮਰਜ਼ੀ ਐਫਰਟਸ ਕਰਦੇ ਰਹੀਏ, ਜਿੰਨੇ ਮਰਜ਼ੀ ਐਫਰਟਸ ਈਵਨ ਸਰਕਾਰ ਕਰਦੇ ਰਹੇ, ਬਟ ਅਨਲੈਸ ਦ ਪੀਪਲ ਹੂ ਆਰ ਦੇਅਰ, ਜਿਹੜੇ ਪਿੰਡਾਂ 'ਚ ਰਹਿ ਰਹੇ ਨੇ, ਜਿਨ੍ਹਾਂ ਦੇ ਬੱਚੇ ਇੱਥੇ ਜਾ ਰਹੇ ਨੇ, ਜਾਂ ਜਿਨ੍ਹਾਂ ਦੇ ਬੱਚੇ ਜਾ ਸਕਦੇ ਨੇ, ਜਦ ਤੱਕ ਉਸ ਲੈਵਲ ਤੇ ਉਹ ਓਨਰਸ਼ਿਪ, ਸੈਂਸ ਆਫ ਓਨਰਸ਼ਿਪ ਨਹੀਂ ਹੋਏਗਾ, ਤਾਂ ਤੱਕ ਬਿਲਕੁਲ। ਇਹ ਸਕੂਲ। ਜਿਹੜੀ ਗੱਲ ਓਨਰਸ਼ਿਪ ਦੀ ਤੁਸੀਂ ਕਹੀ ਹੈ ਨਾ, ਇਹ ਕਿ ਆਪਾਂ ਜਿਹੜੀ ਪਿਕਚਰ ਵੀ ਲਾਈ ਸੀ ਵੀ, ਜਿਹੜੀ ਹੁਣ ਦੇਖੋ ਦ ਮੋਸਟ ਸਕੂਲਸ ਇਨ ਪੰਜਾਬ ਦੇ ਆਰ ਆਰਗੇਨਾਈਜ਼ਡ ਐਟ ਦ ਵਿਲੇਜ ਲੈਵਲ, ਠੀਕ ਹੈ, ਅਜੇ ਵੀ ਹਾਂਜੀ ਪਿੰਡੂ ਦੇਸ ਆ। ਹੁਣ ਇੱਥੇ ਇੱਕ ਐਗਜ਼ਾਮਪਲ ਆ, ਕੁਲਦੀਪ ਕੌਰ ਆ ਸਰਪੰਚ, ਹਾਂਜੀ ਮੇਰਾ ਖਿਆਲ ਚੱਕ ਕਰਮਾ ਪਿੰਡ ਹਨ ਜੀ। ਹਾਂਜੀ
ਹਾਂਜੀ, And ਹਾਂਜੀ, you worked with this is a very powerful case study. How not only ਤੁਸੀਂ ਇੱਕ girls ਨੂੰ ਵੀ ਬੜੇ inspire ਕੀਤਾ ਔਰ ਤੁਸੀਂ ਸਰਪੰਚਾਂ ਦੇ ਨਾਲ ਕਿਦਾਂ on the ground level ਤੁਸੀਂ ਕਿਦਾਂ change you brought change from below. Tell me about that method that you are deploying. ਬਿਲਕੁਲ, ਬਿਲਕੁਲ। ਸੋ ਆਈ ਥਿੰਕ ਇੱਕ ਬੜਾ ਕੋਰ ਬਿਲੀਫ ਇਸ ਪੂਰੀ ਅਪਰੋਚ ਵਿੱਚ ਹੈਗਾ ਵੀਰ ਜੀ ਕਿ ਸਾਨੂੰ ਲੋਕਾਂ ਨੂੰ ਦੱਸਣ ਦੀ ਜ਼ਰੂਰਤ ਨਹੀਂ ਹੈਗੀ ਕਿ ਤੁਸੀਂ ਕੀ ਕਰਨਾ ਹੈ ਨਾ? ਪੀਪਲ ਆਰ ਸਮਾਰਟ ਇਨਫ ਟੂ ਨੋ ਵਾਟ ਨੀਡਸ ਟੂ ਬੀ ਡਨ, ਬਟ we have to create that kind of a conducive environment ਜਿੱਥੇ they are able to flourish, ਜਿੱਥੇ they are able to work with each other to do what they know needs to be done. So that is one very important thing ਕਿ ਅਗਰ ਆਪਾਂ ਕਲਾਸਰੂਮ ਵਿੱਚ ਕੁਝ ਟੀਚਿੰਗ ਪ੍ਰੈਕਟਿਸਿਸ ਇੰਪਰੂਵ ਹੋਣ ਦੀ ਲੋੜ ਹੈ ਤੇ ਟੀਚਰਸ ਨੋ ਵਾਟ ਨੀਡਸ ਟੂ ਬੀ ਡਨ, ਐਂਡ ਆਲਸੋ ਜਿਹੜੇ ਹਰ ਇੱਕ ਕਮਿਊਨਿਟੀ ਦੇ ਵਿੱਚ ਇੱਦਾਂ ਦੇ ਐਗਜ਼ੈਂਪਲਰ ਲੋਕ ਜ਼ਰੂਰ ਹੁੰਦੇ ਨੇ who are doing exceptionally well, ਤੇ ਕਿਸ ਤਰ੍ਹਾਂ ਆਪਾਂ ਉਹਨਾਂ ਨੂੰ ਇੱਕ ਪਲੇਟਫਾਰਮ ਦਈਏ ਤਾਂ ਕਿ ਉਹ ਫਿਰ ਅੱਗੇ ਆ ਕੇ ਬਾਕੀਆਂ ਨਾਲ ਸ਼ੇਅਰਿੰਗ ਕਰਨ ਕਿ ਜਿਹੜੀ ਕਾਮਨ ਚੈਲੰਜਸ ਉਹ ਫੇਸ ਕਰ ਰਹੇ ਨੇ, ਹਾਊ ਕੈਨ ਦੇ ਐਡਰੈਸ। ਐਂਡ ਸੈਕੰਡਲੀ ਜਿਹੜੀ ਹੈ ਤੁਸੀਂ ਗੱਲ ਕੀਤੀ ਚੱਕਰਮਾ ਪਿੰਡ ਦੀ, ਬੜੀ ਇੰਟਰਸਟਿੰਗ ਸਟੋਰੀ ਹੈ ਕਿਉਂਕਿ ਇੱਕ ਤੇ now the sarpanch Kuldeep Kaur, she's a lady sarpanch, and most of the in not just Punjab, even in other parts of India, if the sarpanch is a woman sarpanch, chances are very high ke her husband might be the one who would actually be playing the role of a sarpanch, but the ladies, but Kuldeep Kaur is not that person. She is very different. She herself, one, is the alumni of her of the government primary school of her village, and when she became sarpanch, and this problem of care teacher ਸਿਰਫ ਇੱਕੋ ਹੀ ਹੈ ਤੇ ਬੱਚੇ ਇੱਥੇ 60-70 ਬੱਚੇ ਨੇ, so how do we really ensure ਕਿ ਇਹਨਾਂ ਨੂੰ best ਮਿਲੇ? So all she had to learn to do was ਕਿ ਕਿਸ ਤਰ੍ਹਾਂ ਮੈਂ ਲੋਕਾਂ ਨੂੰ ਇਕੱਠੇ ਜਾ ਕੇ ਇੱਕ ਰੈਜ਼ੋਲੂਸ਼ਨ ਪਾਸ ਕਰਾਵਾਂ, ਇੱਕ ਮਤਾ ਪਾਸ ਕਰਾਵਾਂ, and I sent that letter to all the district authorities, education department officials, and really make the priority of my village, the priority of my school, the priority of the system. They the matlab this work of capacity building, this work of empowerment, ਕਿ ਨਾਓ ਕੁਲਦੀਪ ਕੌਰ ਨੂੰ ਇਹ ਸਮਝ ਆ ਗਿਆ ਕਿ ਮੇਰੇ ਸਕੂਲ ਦੇ ਵਿੱਚ ਅਗਰ ਕੁਝ ਪ੍ਰੋਬਲਮ ਹੈ ਤੇ ਮੈਂ ਸਿਸਟਮ ਤੋਂ ਕਿੱਦਾਂ ਕੰਮ ਕਰਾਉਣਾ ਹੈ। ਸੋ ਆਵਰ ਹੋਲ work is about how, not so much about the what. Teacher nahi hai, everybody knows we need a teacher, what needs to be done, but how do we really do it? How do we activate the system? How do we make the system work in our for us? So it So and tell me a bit about the organization structure. Okay, we all have limited resources. What's the ਹਾਂਜੀ scale of your operation in Punjab? ਹਾਂਜੀ। ਸੋ ਵੀਰ ਜੀ ਹੁਣੇ ਅਸੀਂ there were 3 of us ਜਿਹੜੇ ਜਿਹੜੇ ਇਸ ਰਾਹ ਤੇ ਤੁਰੇ ਸੀ, and it's been almost 6 years now, ਤੇ now we are a team of 80 people ਜਿਹੜੇ ਪੰਜਾਬ ਦੇ 4 ਜ਼ਿਲ੍ਹਿਆਂ 'ਚ ਅਸੀਂ ਗਰਾਊਂਡ ਤੇ ਕੰਮ ਕਰ ਰਹੇ ਹਾਂ। ਫਤਿਹਗੜ੍ਹ ਸਾਹਿਬ, ਪਟਿਆਲਾ, ਰੋਪੜ, ਬਠਿੰਡਾ, ਇਹ 4 ਜ਼ਿਲ੍ਹੇ ਨੇ ਜਿੱਥੇ ਅਸੀਂ ਗਰਾਊਂਡ ਤੇ ਸਾਡੇ ਫੈਲੋਜ਼ ਦੇ ਥਰੂ, ਯੂਥ ਲੀਡਰਸ ਦੇ ਥਰੂ we work directly with the teachers, with the community, ਤੇ ਇਹਦੇ ਨਾਲ ਨਾਲ ਇੱਕ ਸਾਡੀ ਟੀਮ ਡਿਸਟ੍ਰਿਕਟ ਲੈਵਲ ਤੇ ਸਟੇਟ ਲੈਵਲ ਤੇ ਵੀ ਹੁੰਦੀ ਹੈ ਜਿਹੜੀ ਐਡਵੋਕੇਸੀ ਕਰਦੀ ਹੈ ਕਿ ਜੋ ਵੀ ਇੰਪੈਕਟ ਅਸੀਂ ਕ੍ਰੀਏਟ ਕਰ ਰਹੇ ਹਾਂ ਗਰਾਊਂਡ ਤੇ ਉਹ ਕਿਸ ਤਰ੍ਹਾਂ ਪੂਰੇ ਸਿਸਟਮ ਦੇ ਵਿੱਚ ਅਡਾਪਟ ਹੋਵੇ ਤਾਂ ਕਿ ਇਹ ਕੰਮ The policy change. Work again the policy to change as well. ਬਿਲਕੁਲ ਬਿਲਕੁਲ, and we are able to do that because we have a lot of evidence, real evidence from Punjab's context ਕਿ ਇਹ ਕਿੱਦਾਂ ਹੋਇਆ ਤੇ ਉਹ ਦੇਖ ਕੇ ਫਿਰ ਆਪਾਂ ਇਨਫਲੂਐਂਸ ਕਰੀਏ So ਡਿਸੀਜਨ। I know that ਹੁਣ ਪੰਜਾਬ 'ਚ ਤਕਰੀਬਨ 12,000 ਤੋਂ ਜ਼ਿਆਦਾ ਸਕੂਲਸ ਹੈਗੇ ਆ, ਠੀਕ ਹੈ, ਸਰਕਾਰੀ ਸਕੂਲ ਵੀ ਆ, ਪ੍ਰਾਈਵੇਟ ਸਕੂਲਸ ਵੀ ਹੈਗੇ ਆ। So I know ਤੁਸੀਂ you are looking to scale this up. ਹਾਂਜੀ ਤੁਸੀਂ ਚਾਹੁੰਦੇ ਵੀ eventually ਸਾਰਾ ਪੰਜਾਬ ਕਵਰ ਹੋ ਜਾਵੇ। So what are the ਬਿਲਕੁਲ strategies? ਮੈਨੂੰ ਪਤਾ ਤੁਸੀਂ ਜਿੱਦਾਂ ਪੰਜਾਬ ਡਾਇਲੌਗਸ, ਸਾਂਝ ਸਫਰ, ਸੁਪਰ 100 ਹੋਰ ਵੀ ਤੁਸੀਂ initiatives, tell us what are your plans to scale this, to really take this to every school in Punjab? ਬਿਲਕੁਲ। ਸੋ ਵੀਰ ਜੀ 3 ਤਰੀਕੇ ਦੇ ਮਤਲਬ ਹੈਗੇ ਸਾਡੇ ਇਨ ਟਰਮਸ ਆਫ ਅਪਰੋਚ। ਦ ਫਰਸਟ ਇਜ਼ ਕਿ ਇਹ ਜਿਹੜਾ ਆਈਡੀਆ ਹੈ, this idea that teachers can come together, learn from each other and build themselves up. ਇਹ ਜਿਹੜਾ ਦੂਜਾ ਆਈਡੀਆ ਹੈ ਕਿ ਕਮਿਊਨਿਟੀ ਕਿਸ ਤਰ੍ਹਾਂ ਆਪਣੇ ਪਿੰਡ ਦੇ ਸਕੂਲ ਨੂੰ
ਜਿਹੜਾ ਪਿੰਡ ਦਾ ਮਾਣ ਕਿਸ ਤਰ੍ਹਾਂ ਬਣਾ ਸਕਦੀ ਹੈ, ਓਨਰਸ਼ਿਪ ਲੈ ਕੇ ਇੱਕ ਦੂਜੇ ਨਾਲ ਸਾਂਝ। ਸੋ ਇਹ ਪਹਿਲਾਂ ਤਾਂ ਆਪਾਂ ਚਾਹੁੰਦੇ ਹਾਂ ਕਿ ਇਹ ਆਈਡੀਆ ਸਕੇਲ ਹੋਵੇ ਪੂਰੇ ਪੰਜਾਬ 'ਚ, ਤੇ ਉਹ ਕਰਨ ਦਾ ਇੱਕ ਹੈਗਾ ਕਿ ਜਿਸ ਤਰ੍ਹਾਂ ਤੁਸੀਂ ਸੁਪਰ 100 ਕਿਹਾ, ਸਾਂਝਾ ਸਫ਼ਰ ਕਿਹਾ, ਥੀਸ ਆਰ ਪਲੇਟਫਾਰਮਸ ਜਿੱਥੇ ਇਹ ਜਿਹੜਾ ਵਧੀਆ ਕੰਮ ਹੋ ਰਿਹਾ ਹੈ ਇਸ ਨੂੰ ਆਪਾਂ ਹੋਰ ਲੋਕਾਂ ਨੂੰ ਸ਼ੇਅਰ ਕਰੀਏ ਆਨਲਾਈਨ, ਇਨ ਪਰਸਨ ਇਵੈਂਟਸ ਦੇ ਥਰੂ। ਸੋ ਦਿਸ ਇਜ਼ ਵਨ ਸਟ੍ਰੈਟੇਜੀ। ਦੀ ਅਦਰ ਸਟ੍ਰੈਟੇਜੀਜ਼ ਕਿ ਜਿਹੜਾ ਜਿਸ ਤਰ੍ਹਾਂ ਹੁਣੇ ਆਪਾਂ 4 ਜ਼ਿਲ੍ਹਿਆਂ 'ਚ ਔਨ ਗਰਾਊਂਡ ਕੰਮ ਕਰ ਰਹੇ ਹਾਂ, ਇਹ ਆਪਾਂ ਇਵੈਂਚੁਅਲੀ ਵੀ ਹੈਵ ਦਿਸ ਕਾਈਂਡ ਆਫ ਫੋਰਸ ਔਨ ਦ ਗਰਾਊਂਡ ਇਨ ਰੈਸਟ ਆਫ ਦ ਡਿਸਟ੍ਰਿਕਟਸ ਐਜ਼ ਵੈਲ। ਜਿਸ ਤਰ੍ਹਾਂ ਆਫਟਰ ਦਿਸ 4 ਡਿਸਟ੍ਰਿਕਟਸ ਸਾਡਾ ਪਲਾਨ ਹੈ ਕਿ ਅਸੀਂ ਸ਼੍ਰੀ ਅੰਮ੍ਰਿਤਸਰ ਵੀ ਜਾਈਏ, ਫਿਰੋਜ਼ਪੁਰ ਵੀ, ਮੋਗਾ, ਜਲੰਧਰ, all these districts we start our work on the ground। and finally ਜਿਹੜਾ ਤੀਜਾ ਤਰੀਕਾ ਹੈ ਕਿ ਜਿਹੜਾ ਪੋਲਿਸੀ ਐਡਵੋਕੇਸੀ ਵਾਲਾ ਹੈ ਕਿ ਮੇਕਿੰਗ ਦਿਸ ਵਰਕ ਸਿਸਟਮਸ ਵਰਕ, ਹੈ ਨਾ, ਕਿ ਤਾਂ ਹੀ ਮਤਲਬ ਐਫਰਟ ਸਸਟੇਨ ਵੀ ਕਰੇਗਾ। ਅਗਰ ਆਪਾਂ ਮਤਲਬ ਆਪ ਹੀ ਸਾਰਾ ਕੁਝ ਕਰਦੇ ਰਹਾਂਗੇ ਸੋ ਇਟ ਵਿਲ ਓਨਲੀ ਹੈਪਨ ਟਿਲ ਵੀ ਆਰ ਦੇयर। ਬਟ ਦੀ ਆਈਡੀਆ ਇਜ਼ ਕਿ ਇਹ ਸਿਸਟਮ ਆਪਣਾ ਬਣਾਏ ਇਸ ਨੂੰ, and plus it solves their problems, right? Because the education department officials are also trying to achieve the same goals। ਉਹ ਬਸ ਇੱਕ ਤਰੀਕਾ ਹੈ ਨਾ, ਇੱਕ ਹਾਓ ਹੈ ਜੋ ਆਪਾਂ ਇੰਟਰੋਡਿਊਸ ਕਰ ਰਹੇ ਹਾਂ ਕਿ ਇਦਾਂ ਕਰਾਂਗੇ ਤੇ ਲੋਕ ਮੋਟੀਵੇਟਿਡ ਵੀ ਰਹਿਣਗੇ, ਓਨਰਸ਼ਿਪ ਵੀ ਲੈਣਗੇ ਤੇ ਰਿਜ਼ਲਟਸ ਵੀ ਦਿਖਣਗੇ। ਇੱਕ ਹੋਰ ਵੀ ਮੈਨੂੰ ਪਤਾ ਤੁਸੀਂ ਯੂ ਆਰ ਡਿਵੈਲਪਿੰਗ ਦ ਲੀਡਰਸ਼ਿਪ ਪ੍ਰੋਗਰਾਮ, ਸਪੈਸ਼ਲੀ ਯੂਥ ਲੀਡਰਸ਼ਿਪ। ਹਾਂਜੀ। You know, Punjab, I have this impression it's a very hierarchical society. You know, everybody looks to the top. ਉਹ ਸਰਪੰਚਾਂ ਨੂੰ ਤਾਂ ਵੀ ਛੱਡ ਕੇ ਜਾ ਕੇ ਮੰਤਰੀਆਂ ਨੂੰ, MLAs ਨੂੰ ਜਾ ਕੇ, and actually nothing happened because they're just the election cycle. They promise when the election's coming, and then after the election they don't do anything. ਨੀਂਹ ਪੱਥਰ ਵੀ ਰੱਖ ਦੇਣੇ ਆ। So what your model seems to be saying, let's abandon this approach and go for from ground up for leadership, the youth themselves। ਇੱਕ ਬਾਣੀ ਚ ਨਹੀਂ ਹੁੰਦਾ ਕਹਿੰਦੇ ਆਪਣੇ ਹੱਥੀ ਆਪਣੇ ਆਪੇ ਹੀ ਕਾਜ ਸਵਾਰੀ ਹੈ। ਇਹ ਜਿਹੜਾ ਸਿਧਾਂਤ ਆ ਮੇਰਾ ਖਿਆਲ ਤੁਸੀਂ ਇਹਨੂੰ ਕਾਫੀ ਆਪਣੇ ਤੇ ਅਪਣਾਇਆ। ਸੋ ਟੈਲ ਮੀ ਅਬਾਊਟ ਦ ਯੂਥ ਲੀਡਰਸ਼ਿਪ ਜੋ ਪ੍ਰੋਗਰਾਮ ਤੁਸੀਂ ਕੀਤਾ। ਹਾਂਜੀ ਬਿਲਕੁਲ। ਸੋ ਵਿਜੇ, ਜਿੰਨਾ ਵੀ ਅਸੀਂ ਤੁਸੀਂ ਉਹਨੇ ਕੰਮ ਦਾ ਦੇਖਿਆ ਕਿ ਆਪਾਂ ਕਿਸ ਤਰ੍ਹਾਂ ਕਰ ਰਹੇ ਹਾਂ, ਇਟ ਇਜ਼ ਦ ਵਰਕ ਆਫ ਇਨੇਬਲਿੰਗ ਲੀਡਰਸ਼ਿਪ, ਹੈ ਨਾ। ਇਨੇਬਲਿੰਗ ਲੀਡਰਸ਼ਿਪ ਟੀਚਰਸ ਦੇ ਵਿੱਚ, ਕਮਿਊਨਿਟੀ ਦੇ ਵਿੱਚ, ਪੇਰੈਂਟਸ ਦੇ ਵਿੱਚ। ਤੇ ਕਹਿੰਦੇ ਆ ਕਿ ਹੁਣ ਅਗਰ ਪੰਜਾਬ ਦੇ ਯੂਥ ਦੀ ਲੀਡਰਸ਼ਿਪ ਬਿਲਡ ਕਰਨੀ ਹੈ ਤੇ ਲੀਡਰਸ਼ਿਪ ਆਈਸੋਲੇਸ਼ਨ ਵਿੱਚ ਕਲਾਸਰੂਮ 'ਚ ਬਹਿ ਕੇ ਤੇ ਹੋ ਨਹੀਂ ਸਕਦੀ। when you are out there in the thick of things, enabling leadership in others, when you do that is when your own leadership gets built, right? So how do you define leadership? Because when we think about leadership in the Punjab party, we think about the MPs and the ministers, but everybody can be a leader। ਬਿਲਕੁਲ, ਮਤਲਬ ਉਹ ਤੇ ਸਿਰਫ ਇੱਕ ਪੋਜੀਸ਼ਨਲ ਉਹਨਾਂ ਦੀ ਅਥਾਰਟੀ ਹੋ ਗਈ ਹੈ ਨਾ। ਬਟ ਇੱਕ ਬੱਚਾ ਵੀ, ਮਤਲਬ ਵੀ ਕੈਨ ਹੈਵ ਗ੍ਰੇਟ ਸਟੂਡੈਂਟ ਲੀਡਰਸ, ਹੈ ਨਾ। ਇੱਕ ਬੱਚਾ ਵੀ ਅੱਗੇ ਆ ਕੇ ਇਹਨੇ ਆਪਣੇ ਸਕੂਲ ਵਾਸਤੇ, ਆਪਣੀ ਕਲਾਸ ਵਾਸਤੇ, ਦੂਜੇ ਬੱਚਿਆਂ ਵਾਸਤੇ ਬਹੁਤ ਕੁਝ ਕਰ ਸਕਦਾ ਹੈ। ਸੋ ਆਈ ਥਿੰਕ ਉਹ ਵਾਲਾ ਆਈਡੀਆ ਤੇ ਬੜਾ ਹੀ, ਆਈ ਥਿੰਕ ਸ਼ਾਇਦ ਡੇਟਡ ਹੋ ਗਿਆ ਹੁਣ ਕਿ ਸਿਰਫ ਜਿਹੜੇ ਪੋਜੀਸ਼ਨਸ ਤੇ ਬੈਠੇ ਨੇ ਉਹ ਲੀਡਰ ਨੇ। ਬਟ ਵੀ ਆਲ, ਅਗਰ ਆਪਾਂ ਪੰਜਾਬ ਨੂੰ ਇੱਕ ਲੈਂਡ ਆਫ ਪੋਸੀਬਿਲਿਟੀਜ਼ ਦੇਖਣਾ ਹੈ ਤਾਂ ਸਾਨੂੰ ਸਾਰਿਆਂ ਨੂੰ ਆਪਣੇ ਆਪਣੇ ਲੈਵਲ ਤੇ ਲੀਡਰਸ਼ਿਪ ਦਿਖਾਣੀ ਪਏਗੀ, ਅੱਗੇ ਆ ਕੇ ਕੁਝ ਨਾ ਕੁਝ ਜ਼ਿੰਮੇਵਾਰੀ ਲੈਣੀ ਪਏਗੀ। ਐਂਡ ਦੈਟਸ ਦੀ ਸੈਂਸ that we are trying to instill in the youth of Punjab, ਕਿ there is so much that ਸਾਡੀ ਜਿਹੜੀ ਹੁਣ ਟ੍ਰੈਡੀਸ਼ਨਸ ਆ, ਜੇ ਸਾਡੀ ਲੈਗੇਸੀਜ਼, ਹੁਣ ਸਾਨੂੰ ਜਿੱਥੇ ਵੀ ਦੁਨੀਆ 'ਚ ਅਸੀਂ ਜਾਂਦੇ, ਤੁਸੀਂ ਵੀ ਦੇਖਦੇ ਆ, ਦਸਤਾਰਧਾਰੀ ਸਿੱਖ ਨੂੰ ਸਰਦਾਰ ਜੀ ਕਹਿੰਦੇ ਲੋਕ। ਤੁਸੀਂ ਭਾਵੇਂ ਥੋੜੀ ਗਿਣਤੀ ਆ, ਮਿਡਲ ਈਸਟ ਚਲ ਜਾਓ, ਸਾਰੀ ਪਾਸੇ। ਤੇ ਸਰਦਾਰ, ਤੁਹਾਨੂੰ ਪਤਾ ਹੋਣਾ ਸਰਦਾਰ ਦਾ ਜਿਹੜਾ ਅਰਥ ਆ, I think it's a Persian word, it means leader, it means ਮੁਖੀ। ਸੋ ਗੁਰੂ ਸਾਹਿਬ ਨੂੰ ਤਾਂ ਸਾਨੂੰ ਸਾਰਿਆਂ ਨੂੰ ਹੀ ਲੀਡਰ ਬਣਾਇਆ ਸੀਗਾ। ਬਿਲਕੁਲ। ਪਰ ਅਸੀਂ ਇੱਥੇ ਤੱਕ ਹੀ ਸੀਮਿਤ ਆ। ਅਸੀਂ ਜਿਹੜੇ ਸਾਡੇ ਇਲੈਕਟਿਡ ਪੋਲੀਟੀਸ਼ੀਅਨਸ ਆ ਜਿਹੜੇ, ਉਹਨਾਂ ਨੂੰ ਗਾਲਾਂ ਕੱਢਣ ਤੱਕ ਹੀ ਸੀਮਿਤ ਆ। ਪਰ ਸਾਨੂੰ ਪਤਾ ਵੀ ਇਹ ਚੋਰ ਆ, ਫਿਰ ਵੀ ਆਪਾਂ ਇਹਨਾਂ ਨੂੰ ਇਲੈਕਟ ਕਰ ਦਿੰਦੇ ਆ। ਸੋ ਵੀ ਨੀਡ ਟੂ ਬ੍ਰੇਕ ਦਿਸ ਮੋਲਡ, ਵੀ ਨੀਡ ਟੂ ਬਿਕਮ, ਕਹਿੰਦੇ ਨਾ ਈਵਨ ਮਿਸਲ ਪੀਰੀਅਡ ਦੇ ਵਿੱਚ ਕਹਿੰਦੇ ਜਿਹੜੇ ਉਦੋਂ ਸਰਦਾਰ ਸੀਗੇ, ਮਿਸਲਦਾਰ, ਦੇ ਵਰ ਫਰਸਟ ਅਮੰਗਸਟ ਇਕੁਅਲਸ। ਵੀ ਆਲ ਹੈਵ ਟੂ ਬਿਕਮ ਫਰਸਟ ਅਮੰਗਸਟ ਇਕੁਅਲਸ, ਹੈ ਨਾ। ਇਹ ਪ੍ਰਿੰਸੀਪਲ ਸਾਨੂੰ ਅਪਣਾਉਣੀ ਪਊਗੀ। ਹਾਂਜੀ ਬਿਲਕੁਲ, ਐਬਸੋਲੂਟਲੀ। ਐਂਡ ਮਤਲਬ ਇੰਨੇ ਸਾਰੇ ਹੁਣ ਐਗਜ਼ਾਮਪਲਸ ਦੇਖ ਰਹੇ ਵੀਰ ਜੀ ਕਿ ਜਦ ਯੂਥ ਨੂੰ ਇੱਦਾਂ ਦੀ ਅਪੋਰਚੁਨਿਟੀ ਮਿਲਦੀ ਹੈ, ਜਦ ਇੱਦਾਂ ਦੀ ਕਮਿਊਨਿਟੀ ਮਿਲਦੀ ਹੈ, ਵੈਨ ਦੇ ਸੀ ਕਿ ਯਾਰ ਅਸੀਂ
ਇਕੱਲੇ ਨਹੀਂ ਹੈਗੇ, ਹੈ ਨਾ, ਮਤਲਬ ਕਿਉਂਕਿ ਸਾਡੀ ਸਿਲੈਕਸ਼ਨ ਪ੍ਰੋਸੈਸ ਟੂ ਬਿਕਮ ਪਾਰਟ ਆਫ ਪੰਜਾਬ ਯੂਥ ਲੀਡਰਸ ਪ੍ਰੋਗਰਾਮ, ਇਟਸ ਅ ਵੈਰੀ ਰਿਗਰਸ ਪ੍ਰੋਸੈਸ। ਮਤਲਬ ਸਾਨੂੰ ਹਜ਼ਾਰਾਂ ਐਪਲੀਕੇਸ਼ਨ ਆਉਂਦੀਆਂ ਨੇ, 5-10% ਲੋਕੀ ਹੀ ਸਿਲੈਕਟ ਹੁੰਦੇ ਨੇ। And they, when they see ਕਿ there are so many other young people ਜਿਹੜੇ ਆਪਣੇ ਆਪਣੇ ਲੈਵਲ ਤੇ ਲੱਗੇ ਹੋਏ ਸੀ, ਕੋਈ ਆਪਣੇ ਪਿੰਡ ਤੇ ਲੱਗਿਆ ਹੋਇਆ ਸੀ, ਕੋਈ ਆਪਣੇ ਕਾਲਜ ਯੂਨੀਵਰਸਿਟੀ ਚ ਲੱਗਿਆ ਹੋਇਆ ਸੀ, to really make things better, right? And trying to mobilize people towards something which is like a shared goal. They add this sense कि how do I get people along, how do I work with people who may have conflicting interests, who may have very opposing political ideologies, but still ਜਦ ਆਪਾਂ ਸਕੂਲ ਚ ਆਉਂਦੇ ਆ, ਜਦ ਆਪਾਂ ਬੱਚਿਆਂ ਦੀ ਗੱਲ ਕਰਦੇ ਆ, ਤੇ ਆਪਾਂ ਸਿਰਫ ਬੱਚਿਆਂ ਵਾਸਤੇ ਕੰਮ ਕਰਨਾ ਹੈ, ਠੀਕ ਹੈ। So this is ਆਪਣਾ another important point that you brought. I'd like to just dwell on this one. Again, impression ਹੈਗਾ ਬਾਹਰ impression ਸਾਨੂੰ ਇਹ ਆ ਵੀ ਉੱਥੇ ਕੱਖ ਨਹੀਂ, ਕੋਈ ਨਹੀਂ ਕੁਛ ਕਰ ਸਕਦਾ. There is rampant corruption. There is nepotism everywhere, and even then you have a Hindu fundamentalist central government, and they just want to finish you off. So pessimism ਤਾਂ ਉਹ ਤੋਂ ਹੀ impression ਤੋਂ ਹੀ ਹੋ ਗਈ ਆ. But it seems to me what you are saying is actually take these in the civil society on the ground level you can do a lot, and that there is two different worlds that we need to navigate. Yeah, and as in this itself sounds very this thing na VG ke matlab asi matlab that's not who we are, matlab how can we become pessimist, how can we matlab that's not the orientation that ਚੜ੍ਹਦੀ Guru ਕਲਾ ਚ Sahib, ਆਪਾਂ ਹੈ ਨਾ, ਚੜ੍ਹਦੀ ਕਲਾ, this is ਗੁਰੂ ਸਾਹਿਬ ਨੇ ਸਾਨੂੰ ਚੜ੍ਹਦੀ ਕਲਾ ਦੀ concept ਦਿੱਤੀ ਹੈ। बिल्कुल, so that is one, but again matlab even on the ground in terms of just facts है ना, matlab मैं again this might I think agitate some people, but I still really want to say ਕਿ ਜਾਂ ਕਿਸੇ ਹੋਰ ਨੇ ਸਾਨੂੰ ਕੀ ਖਤਮ ਕਰਨਾ ਹੈ, ਅਸੀਂ ਤਾਂ ਆਪਣੇ ਆਪ ਨੂੰ ਹੀ ਖਤਮ ਕਰ ਰਹੇ ਹਾਂ, ਠੀਕ ਹੈ। ਬਿਲਕੁਲ So there is just so much that we can take in our hands and address it and make things better. ਮਤਲਬ ਬਹੁਤ ਕੁਝ ਹੈਗਾ ਜੋ ਆਪਾਂ ਕਰ ਸਕਦੇ ਹਾਂ, ਬਹੁਤ so this ਕੰਸਟਰਕਟਿਵ ਕੰਮ ਕਰ ਸਕਦੇ ਹਾਂ। ਸੋ this brings ਉਹ me ਇੱਕ really on to ਤੁਹਾਡੇ ਜਿਹੜੇ methods ਆ, because ਆਪਾਂ ਜੀ ਪਿਕਚਰਸ ਵੀ ਤੁਸੀਂ ਇੱਕ ਵਾਰੀ ਫੇਰ ਲਾ ਦਿਓ। ਉਹਦੇ ਚ ਇੱਕ ਹਾਂਜੀ ਪਿਕਚਰ ਚ ਮੈਂ ਜਿਹੜੀ ਮੈਨੂੰ ਬਹੁਤ ਇੱਕ ਖੂਬਸੂਰਤ ਜਿਹੜੀ ਚੀਜ਼ ਦਿਸੀ ਕਿ ਆਮ ਜਦੋਂ ਕੋਈ ਸੀਨੀਅਰ ਬੰਦਾ, ਭਾਵੇਂ ਕੋਈ ਗਵਰਨਮੈਂਟ ਅਫੀਸ਼ੀਅਲ ਹੋਵੇ ਜਾਂ ਪੋਲੀਟੀਸ਼ੀਅਨ ਹੋਵੇ, ਤਾਂ ਉਹ ਵੱਡੀ ਸਟੇਜ ਲਾ ਕੇ ਤਾਂ ਲੋਕਾਂ ਨੂੰ ਥੱਲੇ ਬਿਠਾਲ ਕੇ ਤਾਂ ਭਾਸ਼ਣ ਦੇ ਕੇ ਤਾਂ ਚਲ ਜਾਂਦੇ ਆ। ਪਰ ਹਾਂਜੀ ਤੁਹਾਡਾ ਢਾਂਚਾ ਵੱਖਰਾ ਹੀ ਆ, ਇਹਦੇ ਸਰਕਲਸ ਬਣਾਉਣੀਆਂ, ਇਹ ਬਿਲਕੁਲ ਵੈਰੀ ਡੈਮੋਕ੍ਰੈਟਿਕ, ਵੈਰੀ ਇਨਕਲੂਸਿਵ ਜਿਹੜਾ changes ਤੁਸੀਂ ਲਿਆ ਰਹੇ ਆ, we are all part of the solution, and there is no absolutely. person who's going to lead you to the promised land here. ਹਾਂਜੀ। Yeah, we are the ones we have been waiting for. We don't need anyone to come and tell. And I think one is that sense, and the other is Viji के मतलब अगर ਆਪਾਂ ਸਿਰਫ ਦਾ ਸਕੂਲ ਦੀ ਕੰਟੈਕਸਟ ਵਿੱਚ ਕੰਮ ਕਰ ਰਹੇ ਹਾਂ, ਹੈ ਨਾ, ਤੁਸੀਂ ਸਮਝੋ ਕਿ ਵੀ ਆਰ ਟ੍ਰਾਈਂਗ ਟੂ ਬਿਲਡ ਇੱਕ ਮਸਲ ਕਿ ਆਪਾਂ ਇਕੱਠੇ ਕਿੱਦਾਂ ਕੰਮ ਕਰਨਾ ਹੈ। ਇਹ ਆਪਾਂ ਆਈ ਥਿੰਕ ਕਿਧਰੇ ਸ਼ਾਇਦ ਭੁੱਲ ਗਏ ਆ, ਜਾਂ ਫਿਰ ਸਮਥਿੰਗ ਹੈਜ਼ ਹੈਪਨਡ ਇਨ ਦਾ ਮਿਡਲ ਕਿ ਆਪਾਂ ਬਹੁਤ ਜ਼ਿਆਦਾ ਜਿਹੜੇ ਇੱਕ ਦੂਜੇ ਵਾਸਤੇ ਪਰਸੈਪਸ਼ਨਸ ਬਾਇਸਿਸ ਫਾਰਮ ਹੋ ਗਏ ਨੇ, ਹੈ ਨਾ। ਮਤਲਬ ਟੀਚਰਸ ਆਲਸੋ ਹੈਵ ਬਾਇਸਿਸ ਫॉर ਪੇਰੈਂਟਸ ਹੈਵ ਫॉर ਟੀਚਰਸ, ਐਂਡ ਪੰਚਾਇਤਾਂ ਨੂੰ ਉਹ ਲੱਗਦਾ ਜਿਹੜੇ ਹੈ ਕਿ ਪਿੰਡ ਲੈਵਲ ਤੇ ਡਿਵੀਜ਼ਨਸ ਬਹੁਤ ਆ, ਬਾਇਸਿਸ ਤੁਸੀਂ ਗੱਲ ਕਰਦੇ ਆ। ਹੁਣ ਹਾਂਜੀ ਕਾਸਟ ਤੇ ਮੈਨੂੰ ਪਤਾ ਵੀ ਜਦੋਂ ਕੋਈ ਸਰਪੰਚੀ ਦਾ ਇਲੈਕਸ਼ਨ ਹੁੰਦਾ ਆ, ਪੰਚਾਇਤੀ ਇਲੈਕਸ਼ਨ ਦੇ, ਤਾਂ ਉਹ ਵੀ ਕਾਸਟ ਲਾਈਨਸ ਤੇ ਡਿਵੀਜ਼ਨ ਹੋ ਜਾਂਦੀ ਆ। ਬਿਲਕੁਲ ਆਪਾਂ ਪੋਲੀਟਿਕਲੀ ਵੀ ਡਿਵਾਈਡ ਆ, ਕੋਈ ਖਾਲਿਸਤਾਨੀ ਆ, ਕੋਈ ਅਕਾਲੀ ਆ, ਕੋਈ ਕਾਂਗਰਸੀ, ਕੋਈ ਆਮ ਆਦਮੀ। ਸੋ ਵੀ ਆਰ ਡਿਵਾਈਡਡ ਇਨ ਸੋ ਮੈਨੀ ਵੇ। ਸਾਡੇ ਫੈਮਲੀਆਂ ਵੀ ਡਿਵਾਈਡਡ ਹੋ ਗਈਆਂ ਹੁਣ। ਅੱਗੇ ਹਾਂਜੀ ਹੁੰਦਾ ਸੀ ਵੀ 4-5 ਭਰਾ ਇਕੱਠੇ ਸਾਂਝੇ ਸੀ, ਉਹਨਾਂ ਦੀ ਸਾਂਝੀ ਜ਼ਮੀਨ ਸੀ, ਹੁਣ ਉਹ ਵੀ ਇੱਕ ਦੂਜੇ ਦਾ ਗੱਲ ਵੱਢਦੇ। ਸੋ ਹਾਊ ਡੂ ਯੂ ਓਵਰਕਮ these rampant divisions at the village level? Yeah. So it's tough ਵੀਰ ਜੀ, ਹੈ ਨਾ, honestly, as in it's and ਜਦ ਆਪਾਂ ਕਿਸੇ ਵੀ ਪਿੰਡ ਦੇ ਵਿੱਚ ਪਹਿਲੀ ਵਾਰੀ ਜਾਂਦੇ ਆ, ਕਿਸੇ ਸਕੂਲ ਦੇ ਵਿੱਚ ਪਹਿਲੀ ਵਾਰੀ ਜਾਂਦੇ ਆ, ਤੇ ਮਤਲਬ ਇਨੀਸ਼ੀਅਲ ਰਿਐਕਸ਼ਨ ਤਾਂ ਇਹੀ ਹੁੰਦਾ ਹੈ ਕਿ ਕੁਝ ਨਾ ਕੁਝ ਤੇ ਇਹਨਾਂ ਦਾ ਅਲਟੀਰੀਅਰ ਮੋਟਿਵ ਹੋਏਗਾ, ਹੈ ਨਾ, ਕਿਸੇ ਪੋਲੀਟੀਕਲ ਪਾਰਟੀ ਤੋਂ ਹੋਣਗੇ, ਜਾਂ देयर वुड बी सम अदर एजेंडा, है ना। But that trust building takes time, and for the first almost 3-4 months ਤੇ ਤੁਸੀਂ ਸਮਝੋ ਕਿ we are here to help you achieve what you are trying to achieve, है ना। मतलब कि we are not a threat to anybody, we are here to work hand in hand,
with all the teachers, with all the parents, with all the ਪੰਚਾਇਤ, ਕਿ ਆਪਾਂ ਇਕੱਠੇ ਰਲ ਮਿਲ ਕੇ ਬੱਚਿਆਂ ਵਾਸਤੇ ਬਸ ਕੰਮ ਕਰੀਏ। ਸਿੱਖਿਆ ਇੱਕ ਸਾਂਝਾ ਕੰਮ ਹੈ, ਤੇ ਸਾਨੂੰ ਜਦ ਤੱਕ ਆਪਾਂ ਸਾਰੇ ਸਾਂਝੇ ਹੋ ਕੇ ਸਿੱਖਿਆ ਵਾਸਤੇ ਕੰਮ ਨਹੀਂ ਕਰਾਂਗੇ, ਤਾਂ ਤੱਕ ਆਪਾਂ ਵੀ ਕਾਂਟ ਰੀਲੀ ਹੋਪ ਫॉर ਐਨੀਥਿੰਗ ਐਲਸ, ਰਾਈਟ। ਸੋ ਐਂਡ ਦੀ ਆਈਡੀਆ ਇਸ ਕਿ ਇਹ ਜਿਹੜੀ ਮਸਲ ਹੈ, ਅਗਰ ਇਹ ਬਹੁਤ ਜ਼ਿਆਦਾ ਇੱਕ ਸਟਰੋਂਗ ਤਰੀਕੇ ਨਾਲ ਬਿਲਡ ਹੋ ਗਈ, ਕਿ ਅਸੀਂ ਇਕੱਠੇ ਇੱਕ ਪਿੰਡ ਲੈਵਲ ਤੇ ਕਿੱਦਾਂ ਕਰਦੇ ਹਾਂ। ਬਾਏ ਦ ਵੇ, ਪੰਚਾਇਤੀ ਰਾਜ ਇੰਸਟੀਟਿਊਸ਼ਨ ਦਾ ਉਹੀ ਵਿਜ਼ਨ ਸੀਗਾ, ਹੈ ਨਾ। ਅੱਛਾ। when the Panchayati Raj law came, in India, it was ਕਿ local level ਤੇ ਜਿਹੜੀ ਇੱਕ ਪਿੰਡ ਲੈਵਲ ਤੇ ਜਿਹੜੀ ਡੈਮੋਕ੍ਰੇਸੀ ਹੈ, like the village will decide for itself ਕਿ how it will develop, ਰਾਈਟ। ਇੱਕ ਹੁੰਦਾ ਹੈ ਗ੍ਰਾਮ ਪੰਚਾਇਤ ਡਿਵੈਲਪਮੈਂਟ ਪਲਾਨ, ਜਿਹੜਾ ਇੰਡੀਆ ਸਾਰੀਆਂ ਪੰਚਾਇਤਾਂ ਨੂੰ ਇਹ ਬਣਾਉਣਾ ਹੁੰਦਾ ਹੈ। ਐਂਡ if all the panchayats just follow like a very simple process, ਕਿ ਆਪਾਂ ਇਕੱਠੇ ਆ ਕੇ ਦੇਖੀਏ ਕਿ ਆਪਾਂ ਕਿੱਥੇ ਜਾਣਾ ਚਾਹੁੰਦੇ ਹਾਂ, ਹੈ ਨਾ, ਸਾਡਾ ਪਿੰਡ ਵਾਸਤੇ ਵਿਜ਼ਨ ਕੀ ਹੈ, ਕਿ ਆਪਾਂ ਕਰੰਟ ਰਿਐਲਿਟੀ ਨੂੰ ਬੜਾ ਇੱਕ ਓਨੈਸਟ ਤਰੀਕੇ ਨਾਲ ਦੇਖੀਏ, ਐਨਾਲਾਈਜ਼ ਕਰੀਏ ਕਿ ਆਪਾਂ ਹੁਣੇ ਕਿੱਥੇ ਖੜੇ ਹਾਂ, ਤੇ ਜਿੱਥੇ ਹੈਗੇ ਆ, ਜਿੱਥੇ ਜਾਣਾ ਹੈ, ਕੀ ਕੀ ਕਰਨ ਦੀ ਲੋੜ ਹੈ, ਐਂਡ ਵੀ ਆਲ take responsibility of achieving that. So That's the tell me whole. then, yeah, Yeah. I mean, this can sound very abstract. So tell me on the ground level. I mean, Hanji. who are the people in your team? What are they? The teachers? Who are they? And what do they do on a day-to-day basis? And what your funding? What's your funding? Because this costs money to do this kind of work. ਹਾਂਜੀ ਬਿਲਕੁਲ। ਸੋ ਮਤਲਬ ਅਗਰ ਮੈਂ ਰੋਲ ਦੱਸਾਂ ਵੀਰ ਜੀ, ਸੋ ਸਾਡਾ ਜਿਹੜੇ ਯੂਥ ਲੀਡਰ ਸਾਨੂੰ ਜੁਆਇਨ ਕਰਦੇ ਨੇ ਨਾ 2 ਸਾਲ ਦੀ ਫੈਲੋਸ਼ਿਪ ਵਾਸਤੇ ਆਉਂਦੇ ਨੇ, ਈਚ ਵਨ ਆਫ them is allocated like a cluster of schools। ਇੱਕ ਕਲਸਟਰ ਵਿੱਚ 10 ਸਕੂਲ ਹੁੰਦੇ ਨੇ, ਤੇ Are they paid? Are they volunteers or ਉਹਨਾਂ ਨੂੰ ਤਨਖਾਹ ਮਿਲਦੀ ਆ? ਹਾਂਜੀ ਹਾਂਜੀ, ਉਹਨਾਂ ਨੂੰ ਤਨਖਾਹ ਮਿਲਦੀ ਹੈ ਬਿਲਕੁਲ, ਕਿਉਂਕਿ ਇਹ ਫੁੱਲ ਟਾਈਮ ਕੰਮ ਹੈਗਾ, ਤੇ ਇਹ 2 ਸਾਲ ਵਾਸਤੇ ਸਿਰਫ ਇਹੀ ਕਰਦੇ ਨੇ। ਤੇ ਦੇ ਹੈਵ ਟੂ ਬੀ ਮਿਨੀਮਮ ਗ੍ਰੈਜੂਏਟਸ, ਪੋਸਟ ਗ੍ਰੈਜੂਏਟਸ, ਵੀ ਹੈਵ ਹੈਡ ਸਮ PhDs ਐਜ਼ ਵੈਲ, ਜਿਹੜੇ ਇਸ ਯੂਥ ਲੀਡਰਸ਼ਿਪ ਪ੍ਰੋਗਰਾਮ ਚਾਹੁੰਦੇ ਨੇ, ਐਂਡ ਦੈਨ ਦੇ ਆਰ ਗਿਵਨ ਅ ਸੈਲਰੀ, ਤੇ ਇਹਨਾਂ ਨੂੰ ਸਕੂਲਸ ਐਲੋਕੇਟ ਹੁੰਦੇ ਨੇ। ਸੋ ਮੰਡੇ ਟੂ ਫਰਾਈਡੇ ਦੇ ਆਰ ਔਨ ਦ ਫੀਲਡ। ਉਹ ਜਾਂ ਤੇ ਸਕੂਲਾਂ 'ਚ ਵਿਜ਼ਿਟ ਕਰਕੇ ਟੀਚਰਸ ਦੇ ਨਾਲ ਕੰਮ ਕਰ ਰਹੇ ਨੇ, ਉਹਨਾਂ ਨੂੰ ਸਪੋਰਟ ਕਰ ਰਹੇ ਨੇ, ਔਰ ਦੇ ਆਰ ਇਨ ਦੀ ਕਮਿਊਨਿਟੀ ਗੋਇੰਗ ਟੂ ਹੋਮਸ ਆਫ ਚਿਲਡਰਨ, ਜਸਟ ਸੀਇੰਗ ਕਿ ਉਹਨਾਂ ਦਾ ਕੰਟੈਕਸਟ ਕੀ ਹੈ, ਉਹਨਾਂ ਨੂੰ ਕੀ ਇਸ਼ੂਜ਼ ਫੇਸ ਹੋ ਰਹੇ ਨੇ, ਔਰ ਈਵਨ ਸਰਪੰਚਾਂ ਕੋਲ ਜਾ ਕੇ ਉਹਨਾਂ ਨਾਲ ਮੀਟਿੰਗਾਂ ਕਰਨੀਆਂ, ਤਾਂ ਕਿ ਕਿਉਂਕਿ ਇਹ ਸਾਰਾ ਕੰਮ ਵੀਰ ਜੀ ਹੈਗਾ ਮਾਈਂਡਸੈਟ ਸ਼ਿਫਟ ਦਾ। ਐਂਡ ਮਾਈਂਡਸੈਟ ਸ਼ਿਫਟ ਲੋਕਾਂ ਦਾ ਤਾਂ ਹੀ ਹੋਏਗਾ ਵੈਨ ਦੇ ਸੀ ਸਮ ਰੀਅਲ ਐਕਸ਼ਨ ਹੈਪਨਿੰਗ, ਐਂਡ ਟੂ ਐਨਸ਼ੋਰ ਕਿ ਜੋ ਵੀ, ਜਦ ਆਪਾਂ ਤੁਸੀਂ ਇਹ ਜਿਹੜੀ ਫੋਟੋਆਂ ਦਿਖਾਈਆਂ ਕਿ ਲੋਕੀ ਇਕੱਠੇ ਆ ਕੇ ਗੱਲਬਾਤ ਕਰ ਰਹੇ ਨੇ, ਕੁਝ ਡਿਸਕਸ ਹੋ ਰਿਹਾ ਹੈ ਕਿ ਨਾ, ਕੁਝ ਕਮਿਟਮੈਂਟਸ ਹੋ ਰਹੇ ਨੇ ਕਿ ਵਾਟ ਵਿਲ ਵੀ ਡੂ, ਅਨਲੈਸ ਐਂਡ ਅੰਟਿਲ ਉਹ ਸਾਰੇ ਕਮਿਟਮੈਂਟਸ ਦਾ ਫੋਲੋ ਥਰੂ ਅਗਰ ਨਾ ਹੋਏ, ਉਹਨਾਂ ਨੂੰ ਐਕਚੁਅਲੀ ਆਪਾਂ ਐਕਸ਼ਨ ਲੈਵਲ ਤੱਕ ਨਹੀਂ ਲੈ ਕੇ ਜਾਈਏ, ਤਾਂ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਫਿਰ ਹੋਰ ਘੱਟ ਹੀ ਹੋਏਗਾ ਨਾ, ਕਿ ਆਪਾਂ ਲੋਕ ਇਕੱਠੇ ਆ ਕੇ ਗੱਲਬਾਤ ਕਰਦੇ ਹਾਂ, ਆਪਾਂ ਐ ਕਰ ਦਿਆਂਗੇ, ਉਹ ਕਰ ਦਿਆਂਗੇ, ਕਰਦਾ ਕੋਈ ਕੁਝ ਹੈ ਨਹੀਂ। ਸੋ ਇਫ ਯੂ ਵਾਂਟ ਟੂ ਚੇਂਜ ਦਿਸ, ਕਿ ਵੈਨ ਵੀ ਕਮ ਟੂਗੈਦਰ ਮੈਜਿਕ ਹੈਪਨਸ, ਆਪਾਂ ਇਕੱਠੇ ਬਹੁਤ ਕੁਝ ਕਰ ਸਕਦੇ ਹਾਂ, ਤਾਂ ਇਹ ਜਿਹੜੇ ਸਾਡੇ ਯੂਥ ਲੀਡਰਸ ਨੇ, ਇਹਨਾਂ ਦਾ ਬੜਾ ਇੰਪੋਰਟੈਂਟ ਰੋਲ ਹੈ ਕਿ ਉਹ ਇੱਕ ਕੈਟਲਿਸਟ ਬਣ ਕੇ ਸਿਸਟਮ ਨੂੰ ਐਕਟੀਵੇਟ ਕਰਾਉਣ, ਕਿ ਜੋ ਵੀ ਲੋਕਾਂ ਨੇ ਆਪਣੇ ਆਪਣੇ ਕਮਿਟਮੈਂਟਸ ਕਰੇ ਨੇ, ਉਹਦੀ ਅਕਾਊਂਟੇਬਿਲਿਟੀ ਹੋਵੇ, ਕਿਉਂਕਿ ਥੀਸ ਪ੍ਰੋਸੈਸਿਸ ਆਰ ਨਾਟ ਵਨ ਆਫ ਪ੍ਰੋਸੈਸਿਸ। ਇਹ ਨਹੀਂ ਕਿ ਆਪਾਂ ਇਕੱਠੇ ਟੀਚਰਸ 1 ਮਹੀਨੇ ਆਏ ਤੇ ਬਸ ਫਿਰ ਹਾਂਜੀ ਆਪਾਂ ਡਿਸਾਈਡ ਕਰ ਲਿਆ ਪੂਰੇ ਸਾਲ ਵਾਸਤੇ। ਦਿਸ ਹੈਜ਼ ਟੂ ਹੈਪਨ ਮੰਥ ਔਨ ਮੰਥ। ਦੈਟਸ ਵਾਈ, ਹਾਂਜੀ ਦੈਟਸ Sustained ਵਾਈ। engagement. So tell me ਬਿਲਕੁਲ then, I mean, we've got about 10 minutes left. How do you measure success? And what has been, give me some examples of the success that you've had. ਬਿਲਕੁਲ। ਸੋ ਇੱਕ ਬੜਾ ਸਿੰਪਲ ਮੈਟ੍ਰਿਕ ਵੀਰ ਜੀ, ਕਿਸ ਪੰਚਾਇਤ ਨੇ ਸਕੂਲ ਦੀ ਓਨਰਸ਼ਿਪ ਬੜੀ ਚੰਗੀ ਢੰਗ ਨਾਲ ਲਈ ਹੈ, ਉਹ ਹੁਣ ਕਿੰਨੇ ਫੰਡ ਆਪਣੇ ਸਕੂਲਾਂ ਵਾਸਤੇ ਲਾ ਰਹੇ ਨੇ, ਤੇ ਉਹਦਾ ਜਿਹੜਾ ਫਿਰ ਇੰਪੈਕਟ ਸਾਨੂੰ ਦਿਖਦਾ ਹੈ ਐਨਰੋਲਮੈਂਟ ਤੇ, ਕਿ ਪਬਲਿਕ ਸਕੂਲਸ ਆਰ ਬਿਕਮਿੰਗ ਅ ਪ੍ਰਾਇੋਰਿਟੀ ਫॉर ਫੈਮਲੀਜ਼, ਕਿ ਵੱਧ ਤੋਂ ਵੱਧ ਬੱਚਾ ਹੁਣ ਐਨਰੋਲਮੈਂਟ ਆਪਣਾ ਸਕੂਲਾਂ, ਪਬਲਿਕ ਸਕੂਲਾਂ 'ਚ ਆ ਕੇ ਐਨਰੋਲਮੈਂਟ ਵੱਧ ਰਹੀ ਹੈ ਕਿ ਨਹੀਂ। ਸੋ ਵੀ ਰੀਲੀ ਟਰੈਕ ਦਿਸ ਐਨਰੋਲਮੈਂਟ ਵੈਰੀ ਕਲੋਜ਼ਲੀ। ਤੇ ਜਿਹੜੇ ਜ਼ਿਲ੍ਹਿਆਂ 'ਚ ਅਸੀਂ ਕੰਮ ਕਰਦੇ ਹਾਂ, ਵੀ ਹੈਵ ਸੀਨ ਲਾਈਕ ਇਨ ਦ ਲਾਸਟ, like ever since 2018 when we began, as much as 30-40% increase in enrollment in the schools we have been engaging, ਤੇ ਉਹ ਆਪਾਂ ਟਰੈਕ ਕਰਦੇ ਹਾਂ। ਦੂਜਾ ਹੈਗਾ ਕਿ
ਟੀਚਰਾਂ ਨਾਲ ਜੋ ਵੀ ਕੰਮ ਹੈ ਮਤਲਬ ਅਲਟੀਮੇਟਲੀ ਇਟ ਹੈਜ਼ ਟੂ ਰਿਜ਼ਲਟ ਇਨ ਬੈਟਰ ਲਰਨਿੰਗ ਫॉर ਚਿਲड्रन। ਤੇ ਇੱਕ ਨੈਸ਼ਨਲ ਅਚੀਵਮੈਂਟ ਸਰਵੇ ਇੱਕ ਐਗਜ਼ਾਮ ਹੁੰਦਾ ਹੈ ਐਂਡ that happens every year, every 2 years, and the scores of improvement in a district before and after ਮਤਲਬ we have seen substantial progress। ਤੇ ਸਾਰਾ ਕੰਮ ਤੁਸੀਂ ਫੰਡਿੰਗ ਦੀ ਗੱਲ ਕਰ ਰਹੇ ਸੀ, all of this work is essentially privately funded। We raise funds from individuals, from foundations, ਜਿਹੜੇ ਇੰਡੀਆ 'ਚ corporates ਹੈਗੇ as part of their corporate social responsibility, and ਬਹੁਤ ਸਾਰੇ ਸੱਜਣ ਜਿਹੜੇ ਆਪਣੇ ਦਸਵੰਧ ਤੋਂ, ਕੋਈ ਮੰਥਲੀ, ਕੋਈ ਕੁਆਟਰਲੀ, ਐਨੂਅਲੀ, ਉਸ ਤਰ੍ਹਾਂ ਕੰਟਰੀਬਿਊਟ ਕਰਦੇ ਨੇ। ਦੈਟਸ ਹਾਊ ਦਿਸ ਵਰਕ ਇਜ਼ ਫੰਡਡ। ਹਾਂਜੀ ਬਿਲਕੁਲ ਜੀ। ਆਪਾਂ ਹੁਣ ਥੋੜੀ ਫਿਊਚਰ ਵੱਲ ਗੱਲ ਕਰਦੇ ਹਾਂ। ਸੋ ਵੀਵ ਹਰਡ that you are operating within a number of districts in ਪੰਜਾਬ। ਹਾਂਜੀ, ਹਾਂਜੀ ਜਿੱਦਾਂ ਰੋਪੜ ਡਿਸਟ੍ਰਿਕਟ ਦੇ ਵਿੱਚ ਤੁਸੀਂ ਆਪਰੇਟ ਕਰਦੇ ਆ ਹਾਂਜੀ ਹਾਂਜੀ ਤੇ ਬਿਲਕੁਲ। ਰੋਪੜ, ਬਠਿੰਡਾ, ਫਤਿਹਗੜ੍ਹ ਸਾਹਿਬ, ਪਟਿਆਲਾ। yeah, ਹਾਂਜੀ but this is only scratching the surface because even ਭਾਵੇਂ shutdown ਛੋਟਾ ਜਿਹਾ ਪੰਜਾਬ ਕਰਤਾ, ਫਿਰ ਵੀ there's especially the big crisis I think ਹੈਗੀ ਆ ਇਧਰ ਗੁਰਦਾਸਪੁਰ ਬੈਲਟ ਤੇ, ਜਿੱਥੇ ਬਹੁਤ ਜ਼ਿਆਦਾ ਕ੍ਰਿਸਚੀਅਨ ਕਨਵਰਜਨਸ ਹੋ ਰਹੇ। ਉਹ ਇਹ ਵੀ ਕਹਿ ਰਹੇ ਵੀ ਜਿਹੜੇ ਕਨਵਰਜਨਸ ਵੀ ਇਹੀ ਮੋਟਿਵ ਯੂਜ਼ ਕਰਦੇ ਆ ਵੀ ਬੱਚਿਆਂ ਨੂੰ ਉਹ ਐਜੂਕੇਸ਼ਨ ਦਿੰਦੇ ਵੀ ਅਸੀਂ ਤੁਹਾਨੂੰ ਵਧੀਆ ਐਜੂਕੇਸ਼ਨ ਦਵਾਂਗੇ, ਤੁਹਾਨੂੰ ਵਧੀਆ ਹੈਲਥ ਦਵਾਂਗੇ। ਤੁਹਾਨੂੰ ਪਤਾ ਹੀ ਆ ਸਿਮਰਪ੍ਰੀਤ, ਇੱਕ ਹੁੰਦੀ ਨੀ ਰੋਟੀ ਕੱਪੜਾ ਉਹ ਮਕਾਨ। ਹਾਂਜੀ, ਇਹਦੇ ਨਾਲ ਤੁਸੀਂ ਐਜੂਕੇਸ਼ਨ ਵੀ ਜੋੜ ਦਿਓ ਅੱਜ, ਕਿਉਂਕਿ ਅੱਜ ਕੱਲ੍ਹ ਲੋਕਾਂ ਦੇ ਐਸਪੀਰੇਸ਼ਨਸ ਹੈਗੇ ਆ। ਤੇ ਹਾਂਜੀ ਇਹੀ ਬੇਸਿਕਸ ਜਿਹੜੀਆਂ ਹੈਗੀਆਂ ਸ਼ਾਇਦ ਇੱਥੇ ਅਸੀਂ ਫੋਕਸ ਘੱਟ ਕਰਦੇ ਹਾਂ, ਵੱਡੇ ਪੋਲੀਟੀਕਲ ਕੰਮਾਂ ਜ਼ਿਆਦਾ। ਆਪਾਂ ਹੁਣ ਹਾਂਜੀ ਫਿਊਚਰ ਦੀ ਗੱਲ ਕਰਦੇ ਹਾਂ। ਸੋ what's your vision? Where do you see yourself in 5 years, 10 years? And what would be the ਹਾਂਜੀ real measure of success in say 10 years time? ਬਿਲਕੁਲ ਵੀਰ ਜੀ। ਸੋ ਮਤਲਬ ਵੀ ਹੈਵ ਸੈਟ ਆਵਰਸੈਲਵਸ ਅ ਗੋਲ ਕਿ 2030 ਤੱਕ ਇਹ ਜਿਹੜਾ ਅਸੀਂ ਕੰਮ ਹੁਣੇ ਕਰ ਰਹੇ ਹਾਂ ਪੂਰੇ ਪੰਜਾਬ 'ਚ ਹੋਣਾ ਹੈ। ਤੇ ਪੰਜਾਬ ਹੈਜ਼ ਟੋਟਲ 19,000 ਗਵਰਨਮੈਂਟ ਸਕੂਲ, ਜਿਹਦੇ ਵਿੱਚ 12,500 ਗਵਰਨਮੈਂਟ ਪ੍ਰਾਇਮਰੀ ਸਕੂਲਸ ਨੇ, ਐਂਡ ਇਟ ਇਜ਼ ਰਫਲੀ ਦ ਸੇਮ ਨੰਬਰ ਆਫ ਵਿਲੇजेस ਇਨ ਪੰਜਾਬ। ਤੇ ਆਈ ਥਿੰਕ ਵੀ ਹੈਵ ਬੀਨ ਮੂਵਿੰਗ ਸਟਰੋਂਗ। ਸਾਡੀ ਟੀਮ ਬੜੀ ਤਗੜੀ ਹੋ ਗਈ ਹੈ, ਬੜੇ ਕੰਪੀਟੈਂਟ ਲੋਕ ਜੁੜ ਗਏ ਨੇ, ਐਂਡ ਆਈ ਐਮ ਵੈਰੀ ਕੌਨਫੀਡੈਂਟ ਕਿ ਅਸੀਂ 2030 ਤੱਕ ਇਸ ਕੰਮ ਨੂੰ ਪੂਰੇ ਪੰਜਾਬ 'ਚ ਦੇਖ ਪਾਵਾਂਗੇ। ਐਂਡ ਤਾਂ ਤੱਕ ਇੰਨੇ ਸਾਰੇ ਐਲੂਮਨਾਈ ਵੀ ਹੋ ਜਾਣਗੇ, ਜਿਹੜਾ 2 ਸਾਲ ਵਾਸਤੇ ਯੂਥ ਲੀਡਰਸ਼ਿਪ ਪ੍ਰੋਗਰਾਮ ਹੈ, ਕਿ ਇਹ ਸਾਰੇ ਵੱਖ-ਵੱਖ ਪੰਜਾਬ 'ਚ ਜਿਹੜੇ ਪੂਰੀ ਸਿਵਲ ਸੁਸਾਇਟੀ ਇਕੋਸਿਸਟਮ ਹੈ ਉਸਨੂੰ ਇੰਨਾ ਵਾਈਬ੍ਰੈਂਟ ਕਰ ਦੇਣਗੇ, ਸੋ ਦੈਟ ਇਨ ਐਵਰੀ ਲੀਡਿੰਗ ਐਜੂਕੇਸ਼ਨ ਨਾਨ ਪ੍ਰੋਫਿਟ ਪੰਜਾਬ 'ਚ ਪੰਜਾਬ ਯੂਥ ਲੀਡਰਸ ਪ੍ਰੋਗਰਾਮ ਦਾ ਐਲੂਮਨਾਈ ਉੱਥੇ ਕੰਮ ਕਰਦਾ ਹੋਏਗਾ। ਜਦ ਇਹ ਸਿਚੁਏਸ਼ਨ ਤੇ ਕੋਲੈਬੋਰੇਸ਼ਨ ਵਿਲ ਬਿਕਮ ਆਲਮੋਸਟ ਲਾਈਕ ਨੈਚੁਰਲ, ਹੈ ਨਾ, ਕਿਉਂਕਿ ਇਹ ਸਾਰੇ ਆਪਣੇ ਹੀ ਬੰਦੇ ਹੋਣਗੇ who have had a shared experience and then now are committed to solve like one part of the problem in Punjab, and once we see this very vibrant alumni movement ਤਾਂ ਫਿਰ ਇਕੱਠੇ ਆਪਾਂ ਕੰਮ ਕਰਨਾ ਬੜਾ ਹੀ ਸੌਖਾ ਹੋਏਗਾ। so that's the goal we are working towards। So, Simranpreet, thank you for joining us today. ਆਪਣਾ ਹੁਣ ਸਮਾਂ ਬਿਲਕੁਲ ਸੀਮਿਤ ਹੈ, but we will keep in contact, and we could try to see if we can work together, because ਸਾਡਾ common goal ਇਹ ਹੈ, ਸਾਡਾ ਪੰਜਾਬ broadcast channel ਦਾ ਵੀ ਇਹ ਵੀ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਜਾਵੇ, ਪੰਜਾਬੀ ਜਿੱਥੇ ਵੀ ਹੈ ਤਾਂ ਸਿੱਖ, ਔਰ ਤੁਹਾਡਾ ਵੀ ਗੋਲ ਆ। So we will keep in contact, but thank you very much for joining us today। ਮੈਂ ਥੋੜਾ ਜਿਹਾ ending ਤੇ context ਦੇ ਦਵਾਂ। there's a character called Gottlieb Wilhelm Leitner, ਜੋ ਕਿ ਹੰਗੇਰੀਅਨ ਸੀ। he was from a Jewish family, ਤੇ ਇੱਥੇ ਕਿੰਗਸ ਕਾਲਜ ਲੰਡਨ ਦੇ ਵਿੱਚ ਪ੍ਰੋਫੈਸਰ ਵੀ ਸੀਗਾ। he actually went on ਬ੍ਰਿਟਿਸ਼ ਗਵਰਨਮੈਂਟ ਨੇ ਉਹਨੂੰ ਇੱਕ ਰਿਸਰਚ ਲਈ ਭੇਜਿਆ ਸੀ ਪੰਜਾਬ 'ਚ, to research the education system of Punjab. This is at the time of Ranjit Singh Raj ਤੋਂ ਬਾਅਦ ਉਦੋਂ। And what he discovered was that literacy levels in Punjab under Sikh Raj Ranjit Singh were above 90%, not only amongst the boys but girls as well. ਤੇ ਬੜਾ ਫੇਮਸ ਹੈ ਉਹਨਾਂ ਦਾ। ਉਹਨਾਂ ਨੇ ਵੀ ਜਿੱਦਾਂ ਤੁਸੀਂ ਗੱਲ ਕੀਤੀ ਸੀ, ਉਹਨਾਂ ਨੇ ਵੀ ਪੰਚਾਇਤੀ ਸਿਸਟਮ ਹੀ ਯੂਜ਼ ਕੀਤਾ ਸੀ, ਕਾਇਦਾ ਪਬਲਿਸ਼ ਕੀਤਾ ਸੀ, and he was gathering data from the ground, giving them incentives at the ground level to expand literacy. So a lighter ਨੇ ਸਿਸਟਮ ਦੇਖਿਆ, and remember at that time ਇੱਥੇ ਯੂਰਪ ਵਿੱਚ 70% illiteracy ਹੁੰਦੀ ਸੀ। so ਉਹ ਹੈਰਾਨ ਹੋ ਗਏ ਸੀਗੇ, and he studied that, and he published the report as well, ਤੁਸੀਂ ਪੜ੍ਹ ਸਕਦੇ ਆ। and in fact
he also later, ਸ਼ਾਇਦ ਸਾਡੇ ਦਰਸ਼ਕਾਂ ਨੂੰ ਨਾ ਪਤਾ ਹੋਊਗਾ, he was instrumental in founding the University of Punjab in 1882, and he was the first registrar of ਉਹਦਾ ਲਾਹੌਰ ਦੇ ਵਿੱਚ ਸੀਗੀ। ਸੋ ਇਹਨਾਂ ਨੇ ਰੈਕਗਨਾਈਜ਼ ਕੀਤਾ ਵੀ ਸਾਡਾ ਸੀਗਾ ਸਿਸਟਮ, ਪਰ ਹੋ ਸਕਦਾ ਅਸੀਂ ਉਸ ਸਿਸਟਮ ਨੂੰ ਗਵਾ ਲਿਆ। ਜਿੱਦਾਂ ਆਪਾਂ ਗੱਲ ਕਰਦੇ ਹਾਂ, ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਜਿਹੜੀ ਮੈਥਡੋਲੋਜੀ ਦਿੱਤੀ ਸੀਗੀ, ਉਹ ਸੀ ਗਿਆਨ ਗੋਸ਼ਟ, ਵਿਚਾਰ ਕਰਨਾ, ਪਰ ਅਸੀਂ ਉਹ ਵਿਚਾਰ ਵੀ ਛੱਡਤਾ, ਗੋਸ਼ਟੀ ਵੀ ਛੱਡਤੀ, ਤਾਂ ਗਿਆਨ ਪ੍ਰਾਪਤ ਕਰਨਾ ਵੀ ਛੱਡਤਾ। ਸੋ ਮੇਰਾ ਖਿਆਲ ਹੈ ਜਿਹੜਾ ਤੁਸੀਂ ਕੰਮ ਕਰਦੇ ਆ, ਅਸਲ ਵਿੱਚ ਅਸੀਂ ਉਹੀ ਸਾਡਾ ਜਿਹੜਾ ਟ੍ਰੈਡੀਸ਼ਨ ਸੀਗਾ, ਸਿੱਖੀ ਸਿੱਖਿਆ ਗੁਰ ਵਿਚਾਰ ਸਰਬੱਤ ਦਾ ਭਲਾ, ਤੇ ਮੇਰਾ ਖਿਆਲ ਇਹਦੇ ਨਾਲ ਆਪਾਂ ਮੁੜ ਕੇ ਫੋਕਸ ਕਰੀਏ ਤਾਂ ਸਭ ਕੁਝ ਹੀ ਮਿਲ ਸਕਦਾ। ਸੋ ਮੈਂ ਇੱਕ ਵਾਰ ਫਿਰ ਤੁਹਾਡਾ ਧੰਨਵਾਦ ਕਰਦਾ, ਚੈਨਲ ਦਾ ਧੰਨਵਾਦ ਕਰਦਾ। ਆਪਾਂ ਫਿਰ ਸਿੱਖ ਥਿੰਕ ਟੈਂਕ ਇੱਕ ਹੋਰ ਪ੍ਰੋਗਰਾਮ ਆਪ ਜੀ ਵਾਸਤੇ ਲਿਆਉਂਗੇ। ਸੋ ਇੱਥੇ ਹੀ ਫਤਿਹ ਆ, ਬੋਲਦੇ ਆ ਤਾਂ ਭੁੱਲ ਚੁੱਕ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ